एआरपीए 1550 एएम ते स्वागत है। मैं तुहाडा मेजबान हरजीत सिंह गिल। 12:36 होए ने ते 23 दिसंबर दा दिन है, वरा 2021 दा वीरवार है। 9-59-553 निगाह हार्दिक स्वागत है जी। अज दी लोक सत दे विच ओदियां रातां दी अगली कड़ी 9 है। 9 दी रात 10 दिन दा दिन चढ़न वाला चमकौर साहब दे विच ते उस इलाके दे विच चमकौर साहब दे योधियां दीआं शहीदां दीआं दा संस्कार जिहड़ा ओदी ओदा इतिहास की है ते दूसरे बन्ने परिवार विछोड़े तो साहिबजादे ते माता जी गुजरी उहना दा जिहड़ा इतिहास जिहड़ा लिखिया होया ओदे विच की है। सरदार सुरिंदर सिंह खजूला उन्होंने जिहड़ा लभिया वह की है ते कवि बिन्ना सिंह हंडूरिया की जिहड़ी हथ लिखत कथा गुरसतन की ओहदे विच की है तुहाडे सन्मुख करांगा। तरीका इधर उधर कुछ हो सकती है, समा रस्ता हो सकता है, पर शहीदियां जिहड़ियां हुई उसकी गल है जिहड़ी उह तों परां नहीं। गंगू कौन सी, उहदा वंश कित्थे आ, हुण उह कौन सन, गंगू दो अगली पीढ़ी की सी ते इस दे विच इहदा परिवार रोड़िया मिसल दे जथेदार बाबा बघेल सिंह ने जद दिल्ली दे विच राज कीता तां इह किवें जिहड़े लिख अपने पता किवें ना लग्गिया, शब्द नहरू जिहड़ा नाल जोड़ लिया उह की सी, तो इस दे बारे कुछ जानकारी ਸਾਂਝੀ ਮੈਂ ਤੁਹਾਡੇ ਨਾਲ ਕਰਾਂਗਾ। ਤੁਸੀਂ ਵੀ ਸ਼ਾਮਿਲ ਹੋਣਾ 1-47-247-1550-1-4-4-2-4-7-1-5-5-0। ਤੀਰਥ ਨੇ ਦੋ ਪੰਜਾਬ ਵਿੱਚ ਚਮਕੌਰ ਤੇ ਸਰਹੰਦ ਕਟਵਾਏ ਜਿੱਥੇ ਇੱਕ ਬਾਪ ਨੇ ਚਾਰ ਆਪਣੇ ਫਰਜ਼ੰਦ ਤਿਣਕੇ ਉੱਡੇ ਸਤਰਤ ਦੇ ਅਸਮਾਨੀ ਪੁੱਜੇ ਤਾਰੇ ਬਣੂ ਚਮਕਦੇ ਨਾ ਰਹੇ ਉਹ ਗੁੱਜੇ चमक है चमकौर तेरे हर जर्रे अंदर रहिंदी दुनिया तक रहेगा तेरा मंदिर अजीत जुझार जो धर्म लई दे गए कुर्बानी खून अपना कर अर्पण कर गए अमर कहानी जोरावर सिंह ते फतेह सिंह ने धर्म बचा के सरहिंद दे विच कर दिखलाए वड्डे साके निक्कियां जिंदा वेखो केडे खेल रचाए दसदी कंध सरहंद दी किंज सीस कटाए खूह विच सुटिया यूसुफ खूह विच सुटिया यूसुफ बापू हो गया अन्ना हाई हावे रोण धुन टप गए हद्दा बन्ना शाबाशे गोबिंद ने हंजू ना गराया वार के चारे लाल अल्लाह का शुक्र मनाया मक्का है चमकौर में लिखिया विच वारत काबा है सरहंद कर कर लिए जियारत खिताब शहीदी पाण लिए इत सिर कटवाए कौम की खातर धरती उत्ते खून बहाए गंज शहीदा गल बड़े पुत्रां दी दसे शहीदान वफा विच छोटियां दी करनी वसे कोई हर एक गल इत्थे सब जग तो न्यारी कोई हर एक गल इत्थे सब जग तो न्यारी जिथे अपने पंथ नूं बख्शी सरदारी जद तक धरती चन सूरज आबाद रहणगे खालसा तेरे कारनामे सब याद रहणगे गलत अखर कोई आख्या होवे मऊल ना जरना अल्लाह यार खां योगी नूं भी माफ ना करना अल्लाह यार खां योगी नूं भी माफ ना करना हकीम अल्लाह यार खां योगी दक्कनी वी जिन्हां नूं कहिंदे ने उहनां ने इह गल लिखी है। सारिआं दा स्वागत है जी। 12:43 होए ने, कुछ जानकारियां दे दवां ते फिर आपां इतिहास दी गल शुरू करांगे। सब तों पहलां इक शोक समाचार तुहानू सुनाउणा चाहुंदे जी। सरदार मनजीत सिंह हांस जिन्हां दा पिछला पिंड तरवंडी राय है, उह सूचित करदे ने कि सरदार संतोख सिंह हांस उहनां दे सतिकारयोग पिता जी उह 17 दिसंबर नूं परमात्मा वल्लों बख्शे सुवासां दी पूंजी भोग के इस संसार तों चलाणा कर गए ने। उहनां दा
संस्कार है जिहड़ा एतवार इस एतवार 26 दिसंबर सवेरे 10 बजे रिवर साइड फ्यूनरल हॉल डेल्टा दे विच ते उन्हां दी अंतम अरदास गुरुद्वारा साहिब दुख निवारण विच 12 बजे होणी है। 10 बजे संस्कार है एतवार नूं, 12 बजे अंतम अरदास है। मनजीत सिंह हांस उन्हां दे सुपुत्तर उन्हां नाल तुसीं दुख सांझा करन लई 604-357-3300 परिवार दे नाल दुख सांझा कर सकते। ते इतिहास दी जिहड़ी गल है, अज दो हिस्सेयां दी गल मैं करनी चाहुंदा। पहली जिहड़ा संस्कार होया 9 पोह दी रात, अज दी रात जिहड़ी उत्थे है, लाशां दा ढेर है जंग दे मैदान दे विच चमकौर साहब दे आले दुआले। अज हुण जिवें चमकौर साहब दिखदा इह इस तरह नहीं, पहलां गुरद्वारा ताड़ी साहब दे विचों गुरु साहब ताड़ी मार के लंघे। इह स्थान बाबा कृपाल सिंह जी उहनां ने बनवाया सी, ते बहुत लंबी आजू इन्हां दी संतां दी हुई, ते गुरबाणी ते इतिहास दा गूढ़ा ज्ञान रखदे। संत गुरबचन सिंह जी खालसा पिंडराणा दे जमाती सी, ते हुण इह जिहड़ा गुरद्वारा साहिब ताड़ी साहिब दा प्रबंध भाई विधी चंद जी दी संपर्दा दे कोल है। इह संत 117 साल की उम्र भोग के संसार तो गए ने। संत कृपाल ताड़ी साहब गुरुद्वारा जिथे ताड़ी मार के साहब तुरे, नाल दा पिंड जब जिहड़े पहले पिंड गए वह पिंड रायपुर है, ते चमकौर साहब तो 2 किलोमीटर दूर नहर टप के है, नहर सरहंद वाले टप के बेले आले पासे नूं जाके गुरु साहब उत्थों फिर कोटला सुरमुख ते बहलोलपुर ते झार साहब ते मछुआड़े का सफर है पौत दे विच दी पवार दे विच। अच्छा, इस बीबी उत्थे दी हरशरन कौर, ते गुरु साहब जा लंघे जा पता लग्गिया जा ओबियसली जद उत्थे लखां ही फौज ते घोड़े तुरे फिरदिया गर्द गवार चढ़िया धरती ते आले दुआले पता तां लगना ही है। ते इह बीबी हरशरन कौर ने जिहड़ा आ के इन्हां शहीदां दा संस्कार दी गल जिहड़ी सोची, रात नूं लाशां दे ढेरां दे विचों खालसे दे इन्हां योधिआं दे शरीर लभणे बहुत वड्डा काम होएगा। थोड़े जे दीवे दी लोह दे नाल इहनूं इन्हां शरीरां नूं उह लभदे गए, ते दिन चढ़न तों पहलां ਉਹ ਕੋਸ਼ਿਸ਼ ਸੀ ਉਹਨਾਂ ਦੀ ਕਿ ਆਲੇ ਦੁਆਲੇ ਤੋਂ ਪਾਥੀਆਂ ਸਲਵਾੜ ਕਾਹੀ ਤੇ ਲੱਕੜਾਂ ਲਿਆ ਕੇ ਅੰਗੀਠਾ ਤਿਆਰ ਕਰਕੇ, ਤੇ ਜਦ ਅੱਗ ਦਿੱਤੀ ਤਾਂ ਭਾਂਬੜ ਮੱਚ ਗਿਆ, ਮੁਗਲ ਸਿਪਾਹੀ ਭੱਜੇ ਉੱਧਰ ਨੂੰ। ਤੇ ਜਦ ਉਹਨਾਂ ਨੇ ਦੇਖਿਆ ਪੁੱਛਿਆ ਕੌਣ ਹੈ, ਤਾਂ ਬੀਬੀ ਜੀ ਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਧੀ ਹਾਂ। ਸਿਪਾਹੀਆਂ ਨੇ ਉਹਨੂੰ ਫੜਨਾ ਚਾਹਿਆ, ਉਹਨੇ ਤਲਵਾਰ ਧੂਈ, ਇੱਕ ਜਿਹੜੀ ਸ੍ਰੀ ਸਾਹਿਬ ਦਾ ਵਾਰ ਜਦ ਬਾਕੀਆਂ ਤੇ ਕੀਤਾ ਤਾਂ ਉਹਨਾਂ ਨੇ ਵੀ ਤਲਵਾਰ ਦਾ ਇੱਕ ਗਹਿਰਾ ਵਾਰ ਹੋਇਆ, ਤੇ ਜ਼ਖਮੀ ਹਾਲਤ ਚ ਬੀਬੀ ਉਹਨਾਂ ਨੂੰ ਉਹਨਾਂ ਨੇ ਚੱਕ ਕੇ ਉਸ ਅੰਗੀਠੇ ਦੇ ਵਿੱਚ ਸੁੱਟ ਦਿੱਤਾ। ਅੱਛਾ, ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਵਡੇਰੇ ਜਿਹੜੇ ਰਾਮਾ ਤੇ ਤਲੋਕਾ ਸੀ ਉਹ ਵੀ ਹਾਲਾ ਦੇਣ ਕਹਿੰਦੇ ਸਰਹੰਦ ਆਏ ਹੋਏ ਸੀ। ਉਹਨਾਂ ਨੂੰ ਵੀ ਜਦ ਪਤਾ ਲੱਗਿਆ ਤਾਂ ਉਹ ਵੀ ਸੰਸਕਾਰ ਦੇ ਲਈ ਪਹੁੰਚੇ, ਤੇ ਕੱਪੜੇ ਉਹਨਾਂ ਨੇ ਪਾੜ ਲਏ, ਕੇਸ ਖਿਲਾਰ ਲਏ, ਸਰੀਰ ਨੂੰ ਗਰਦਬੰਦ ਮੜ ਲਿਆ ਕਿ ਮੁਗਲ ਸਿਪਾਹੀ ਦੇਖਣੇ ਤਾਂ ਪਾਗਲ। ਤੇ ਅੰਗੀਠਾ ਉਹਨਾਂ ਨੂੰ ਜਦ ਕਹਿੰਦੇ ਮਿਲਿਆ ਰਾਤ ਪਈ ਤਾਂ ਉਹਦੇ ਸਰੀਰ ਸਿੰਘਾਂ ਦੇ ਤੇ ਨਾਲ ਇੱਕ ਸਿੱਖ ਬੀਬੀ ਦਾ ਵੀ ਸਰੀਰ ਸੀ ਅੱਗ ਸੜਿਆ। ਤੇ
ਹੁਣ ਉਹ ਚਾਹੁੰਦੇ ਸੀ ਕਿ ਹੁਣ ਸਰੀਰਾਂ ਦੀ ਬੇਅਦਬੀ ਨਾ ਹੋਵੇ ਕਿਉਂਕਿ ਮੁਗਲ ਸਿਪਾਹੀਆਂ ਨੇ ਉਹ ਅੰਗੀਠਾ ਵਜਾ ਦਿੱਤਾ ਤੇ ਸਰੀਰ ਪੈਰਨ ਜਾਨਵਰ ਲੈਜਣ ਖਿੱਚ ਕੇ ਤੇ ਫਿਰ ਉਹਨਾਂ ਨੇ ਕਹਿੰਦੇ ਦੁਬਾਰਾ ਇਹ ਅੰਗੀਠਾ ਕਰਕੇ 40 ਸਿੰਘਾਂ ਦੇ ਸਰੀਰ ਦੋ ਸਾਹਿਬਜ਼ਾਦਿਆਂ ਦੇ ਨੇੜੇ ਦੀਆਂ ਹਵੇਲੀਆਂ ਤੋਂ ਪਾਥੀਆਂ ਕਾਹੀ ਸਲਵਾੜ ਵਗੈਰਾ ਇਕੱਠਾ ਕਰਕੇ ਤੇ ਫਿਰ ਕਹਿੰਦੇ ਅੱਗ ਭੇਟ ਕੀਤੀ ਤੇ ਇਹ ਇਹ ਸੰਸਕਾਰ ਜਿਹੜਾ ਉਹ ਦੂਸਰੀ ਰਾਤ ਦਾ 10 ਪੋਹ ਦਾ ਇਹ ਤਾਂ ਤੀਜੇ ਦਿਨ ਬਾਅਦ ਸ਼ਹੀਦਾਂ ਦੀਆਂ ਅਸਥੀਆਂ ਮਿੱਟੀ ਦੇ ਦੋ ਬੜੇ ਮਟਕਿਆਂ ਚ ਪਾ ਕੇ ਧਰਤੀ ਚ ਦੱਬ ਗਏ ਉਹ ਆਪਣੇ ਫਿਰ ਉੱਥੋਂ ਨਗਰਪੂਲ ਨੂੰ ਚਲੇ ਗਏ ਇਹ ਹੀ ਮਟਕੇ ਨੇ ਜਿਹੜੇ ਤੁਹਾਨੂੰ ਮੈਂ ਦੱਸਾਂਗਾ ਬਹੁਤ ਔਖੇ ਲੱਭ ਕੇ ਇਹ ਗੁਰਦੁਆਰਾ ਕਤਲਗੜ੍ਹ ਦੇ ਜਿੱਥੇ ਗੁਰੂ ਮਹਾਰਾਜ ਦੇ ਸਿੰਘਾਸਨ ਨੇ ਉਸ ਜਗ੍ਹਾ ਤੇ ਇਹ ਕਹਿੰਦੇ ਮਟਕੇ ਦੱਬੇ ਹੋਏ ਤੇ ਫਿਰ ਇਹ ਦੋਨੇ ਭਾਈ ਦੰਦਮਾ ਸਾਹਿਬ ਦੋਨੇ ਰਾਮਾ ਤੇ ਤਲੋਕਾ ਗੱਡਿਆਂ ਤੇ ਰਸਤਾ ਲੱਦ ਕੇ ਗੁਰੂ ਚਰਨਾਂ ਚ ਪਹੁੰਚੇ ਤੇ ਫਿਰ ਉਹਨਾਂ ਨੇ ਦੱਸਿਆ ਕਿ ਅਸੀਂ ਸੰਸਕਾਰ ਕਰਕੇ ਆਏ ਹਾਂ ਤੇ ਗੁਰੂ ਪਾਤਸ਼ਾਹ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਗੱਲ ਹੋਈ ਤੇ ਉਸ ਤੋਂ ਬਾਅਦ ਪਾਤਸ਼ਾਹ ਜੀ ਨਾਲ ਜਦ ਇਹ ਸਾਰੀ ਗੱਲ ਹੋਈ ਤਾਂ ਪਾਤਸ਼ਾਹ ਉਹਨੂੰ ਕਹਿਣ ਲੱਗੇ ਕਿ ਜਾਂ ਪੁੱਛਿਆ ਉਹਨਾਂ ਨੂੰ ਕਿਹਾ ਵੀ ਮੰਗੋ ਕਹਿੰਦੇ ਜੀ ਹੋਰ ਸਾਰਾ ਕੁਛ ਹੈ ਪਰ ਜ਼ਮੀਨ ਦੀ ਮਾਲਕ ਨਹੀਂ ਸਾਹਿਬ ਨੇ ਕਿਹਾ ਇਲਾਕੇ ਤੁਹਾਡੇ ਹੋਣਗੇ ਹਕੂਮਤ ਹੋਊ ਤੁਹਾਡੀ ਦੋਨਾਂ ਨੇ ਅੰਮ੍ਰਿਤ ਕਹਿੰਦੇ ਛਕਿਆ ਇਹਨਾਂ ਦੇ ਵਾਰਸ ਗਾਹਾਂ ਨਾਭੇ ਪਟਿਆਲੇ ਤੇ ਜੀਨ ਦੇ ਰਾਜੇ ਜਿਹੜੇ ਕੱਲ ਆਏ ਸਭ ਛੇਵੇਂ ਸੱਤਵੇਂ ਤੇ ਦਸਵੇਂ ਸਾਹਿਬ ਦੇ ਵਰ ਇਹਨਾਂ ਨੂੰ ਦਿੱਤੇ ਹੋਏ ਸਫਲ ਹੋਏ ਇਹ ਜਿਹੜਾ ਉੱਥੇ ਦਾ ਜਿਹੜਾ ਸਥਾਨ ਦਾ ਜਿਹੜਾ ਸ਼ਹੀਦੀਆਂ ਦੀ ਜਿਹੜੀ ਜਗ੍ਹਾ ਹੈ ਉਹ ਇਹ ਹੈ ਇਹ ਇਸੇ ਤਰ੍ਹਾਂ ਹੀ ਜਿਹੜੀ ਜਿਹੜੇ ਇਹ ਕਹਿੰਦੇ ਅਸਥੀਆਂ ਲੱਭੀਆਂ ਉਹ ਅਸਥੀਆਂ ਦੇ ਲਈ ਸਿੰਘਪੁਰੀਆ ਮਿਸਲ ਦੇ ਸਰਦਾਰਾਂ ਦਾ ਇੱਕ ਪਿੰਡ ਬੇਲੇ ਜਿਹੜੇ ਚਮਕੌਰ ਸਾਹਿਬ ਤੋਂ ਇੱਕ ਸੜਕ ਰੋਪੜ ਨੂੰ ਜਾਂਦੀ ਆ ਉਹਦੇ ਤੇ ਬੇਲਾ ਆਉਂਦਾ ਬੇਲੇ ਤੋਂ ਅੱਗੇ ਮਾਲਾਂ ਝੱਲੀਆਂ ਨੇ ਤੇ ਸੁਰਤਾਪੁਰਾ ਤੇ ਫਿਰ ਅੱਗੇ ਰੋਪੜ ਹੈ ਉਹ ਸੜਕ ਦੇ ਉੱਪਰ ਦੀ ਉਹਦੇ ਤੇ ਭਾਊਵਾਲ ਪਿੰਡ ਹੈ ਸ਼ਹੀਦ ਹਰਮੀਤ ਸਿੰਘ ਭਾਊਵਾਲ ਉੱਥੇ ਦੇ ਹੋਏ ਤੇ ਇਹਦੇ ਇੱਕ ਰਈਸ ਉੱਥੇ ਦੇ ਸਰਦਾਰ ਹਰਦਿਆਲ ਸਿੰਘ ਨੇ ਉਹਨਾਂ ਨੇ ਚਮਕੌਰ ਸਾਹਿਬ ਸ਼ਹੀਦਾਂ ਦੇ ਅਸਤ ਵਾਲੇ ਮਟਕੇ ਧਰਤੀ ਦੇ ਵਿੱਚੋਂ ਲੱਭੇ 1833 ਦੀ ਗੱਲ ਹੈ ਫਿਰ ਇੱਥੇ ਗੁਰਦੁਆਰਾ ਸਾਹਿਬ ਕਤਲਗੜ੍ਹ ਬਣਿਆ ਬੋਲੀ ਵੀ ਲਗਵਾਈ ਗੜੀ ਸਾਹਿਬ ਤੇ ਦਮਦਮਾ ਸਾਹਿਬ ਵਾਲੇ ਸਥਾਨ ਬਣਾਏ ਉਹਦੇ ਬਾਅਦ ਗੜੀ ਸਾਹਿਬ ਤੇ ਕਤਲਗੜ੍ਹ ਸਾਹਿਬ ਦੇ ਸਥਾਨਾਂ ਦੀ ਜਿਹੜੀ ਸੇਵਾ ਰੋਪੜ ਦੇ ਰਾਜਾ ਭੂਪ ਸਿੰਘ ਨੇ ਤੇ ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਨੇ ਬਹੁਤ ਮਾਇਆ ਖਰਚ ਕਰਕੇ ਇਹ ਬਣਾਈ ਮਹਾਰਾਜਾ ਰਣਜੀਤ ਸਿੰਘ ਨੇ 30 ਵਿਘੇ ਜ਼ਮੀਨ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਨਾਮ ਲਵਾਈ 20ਵੀਂ ਸਦੀ ਦੇ ਦੂਜੇ ਦਹਾਕੇ ਦੇ ਵਿੱਚ ਫਿਰ ਇਹ ਦਮਦਮਾ ਸਾਹਿਬ ਦੀ ਫਿਰ ਉਸਾਰੀ ਦਿੱਲੀ ਦੇ ਰਹਿਣ ਵਾਲੇ ਮਸ਼ਹੂਰ ਠੇਕੇਦਾਰ ਧਰਮ ਸਿੰਘ ਉਹਨਾਂ ਨੇ ਕਰਾਈ ਅਸਥੀਆਂ ਨੇ ਜਿਹੜੀਆਂ ਕਤਲਗੜ੍ਹ ਸਾਹਿਬ ਦੇ ਥੜੇ ਸਾਹਿਬ ਦੇ ਥੱਲੇ ਗਾਗਰਾਂ ਚ ਪਾ ਸੰਭਾਲੀਆਂ ਹੋਈਆਂ ਸ਼ਹੀਦੀ ਜੋੜ ਮੇਲਾ ਜਿਹੜਾ ਚਮਕੌਰ ਦਾ ਸ਼ੁਰੂ ਹੋਇਆ ਉਹ ਬਾਬੂ ਵੀਰ ਸਿੰਘ ਓਵਰਸੀਅਰ ਸੀ ਇੱਕ ਉਹਨਾਂ ਤੋਂ ਬਾਅਦ ਇਹ ਸ਼ੁਰੂ ਹੋਇਆ ਇਹ ਇਤਿਹਾਸ ਜਦ ਤੁਸੀਂ ਸੁਣਦੇ ਹੋ ਸ਼ਰਧਾ ਪਹਿਲਾਂ ਹੋਵੇ ਤਾਂ ਫਿਰ ਤੁਸੀਂ ਤੁਹਾਡਾ ਮਨ ਖੜਦਾ ਵੀ ਆਹ ਗੱਲ ਇਸ ਤਰ੍ਹਾਂ ਹੋਈ ਦੂਸਰੇ ਬੰਨੇ ਪਹਿਲੀ ਰਾਤ 6 ਪੋਹ ਨੂੰ ਅਨੰਦਪੁਰ ਸਾਹਿਬ ਛੱਡਿਆ 6 ਦੀ ਰਾਤ ਲੰਘ ਕੇ ਚਮਕੌਰ ਆਪਣੇ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜੇ ਵਾਲੀ ਜਗ੍ਹਾ ਤੇ ਆਏ ਦੋਨੇ ਜਗ੍ਹਾ ਤੇ 3 ਜਗ੍ਹਾ ਤੇ ਲੜਾਈਆਂ ਮਲਕਪੁਰ ਰੰਗੜਾਂ ਦੇ ਵਿੱਚ ਭਾਈ ਵਿਚਿੱਤਰ ਸਿੰਘ ਲੜ ਰਹੇ ਨੇ ਉਸ ਤੋਂ ਬਾਅਦ ਸ਼ਾਹੀ ਟਿੱਬੀ ਤੇ ਜਿਹੜਾ ਉਹ ਭਾਈ ਉਦੇ ਸਿੰਘ ਦੂਸਰਾ ਭਾਈ ਲੜ ਰਹੇ ਨੇ ਝੰਗੀਆਂ ਪਿੰਡ ਦੇ ਵਿੱਚ ਬੀਬੀ ਭਿੱਖੀ ਭਿੱਖਾ ਤੇ ਭਾਈ ਸਾਹਿਬ ਜੀਵਨ ਸਿੰਘ ਜਿਹੜੇ ਨੇ ਉਹ ਲੜ ਰਹੇ 3 ਤੇ 4 ਜਗ੍ਹਾ ਤੇ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਉੱਥੇ
रुके ने सरसा दे कंडे, सवेर अमृत वेले आसा दी वार सुन रहे ने, सामने पंजे प्यारे नाल ने, सामने सरसा चढ़ी हुई है। उस तो बाद घोड़े ठिल दिते ते विद्यासार ग्रंथ वड्डा जिहड़ा ओह पाणी दे पेंट, पता ही नहीं की कुछ हो गया, परिवार खेरू खेरू हो गया। खेरू खेरू साडे शब्द ने, पर जिहड़े आप मालक होण तरत दे उहनां दे परिवार की खेरू होणे ने, तां विद सी जिहड़े हिसाब नाल होण। साहिबजादे जिहड़े ने ओह ते माता विद माता है, उहनां तों जिहड़ा इस सरसा नदी नहीं टप्पी गई। इथों वह नदी के नाल नाल ही बड़े साहबजादा अजीत सिंह ने, जिन्हों का जन्म है जिहड़ा वह पौंटा साहब होया, उदों छोटे साहबजादा जुझार सिंह ने, जोरावर सिंह ने, फतेह सिंह ने, वड्डियां दी 18 साल, छोटियां दी 14 साल। साहिब जोरावर सिंह दा जन्म आनंदपुर साहिब ही होया, फतेह सिंह जी दा भी जन्म आनंदपुर साहिब होया, साहिबजादा जुझार सिंह दा भी जन्म आनंदपुर साहिब होया। पहले गुरु दे महल माता जी सुंदरी जी दे कुखों साहिबजादा अजीत सिंह दा जन्म होया, फिर तिने ही साहिबजादे माता जीतो जी दे कुखों पैदा। यह पहलिया की शहीदी अठ पोह की है दोनों की, दूसर दोनों की 13 पोह की, सोमवार 13 पोह आ, अज 9 पोह है जरा। माता गुजरी का जोड़ा जन्म है वह करतारपुर का जलंधर के नेड़े, उन्हों का जन्म है जोड़ा वह 1619 के करीब लिखा हो, 1704 की शहीदी है। 1619 भी 81 से 85 वरिया की मां है। तुम ला लो हिसाब से अपने घर भी मामा ने जगत गुरु की माता रात साहिबजादियां दे नाल सरसा दे नाल नाल उतर पे, जद वह टप ना सके। जिहड़ियां सारियां इह जिहड़ा इतिहास है जिहड़ा सारा इहदा इहदा सार है जिहड़ा सरसा नदी तो आनंदपुर साहिब तो ज्यादा जिहड़ा इहदा सारा, जिवें पिछले दिनी अमनदीप सिंह हुणी दस के गए ने, ज्यादा है श्री गुरु प्रताप सूरज ग्रंथ भाई संतोख सिंह का। उस तो बाद श्री गुरु शोभा कवि सेनापत दी, पति नहीं सेनापत है, ते नाल श्री पंथ प्रकाश भाई रतन सिंह भंगू। इना दे विच ज्यादा जिहड़ा इतिहास इना च गुरबिलासपुर श्री दसवीं भाई सुखा सिंह उस दे विच, ते छोटे साहिबजादियां दी जिहड़ी एक जगह जरूर, जब तुसी उस एरिए दे विच जाओ ना तां कोटला नहिंग खान पठा साहब दे नाल आओ, पठा साहब दा एरिया गुरद्वारा साहब, पठा साहब ते मुड़ के मत्था टेक के मुड़े होने, पर भाई साहब भाई बचित्र सिंह दी जिहड़ा शहीदी वाली जगह उह नाल आ, जिथे उहनां दी ताल ते श्री साहिबां पईआं, सरबलोह का गड़बा जिहड़ा उहनां दा उह उहनां दे कोल उत्थे पिआ, ते उह हवेली ढह रही है, कौम नूं सांभण दी लोड़ आ। एडे वड्डे सूरवीर ने जिन्हां ने सेवा कीती कौम दी, अपनी धी जिसने सारी जिंदगी फिर मुड़ के निकाह ना कीता, उह माता जी उहनां दी जिहड़ी जगह है उह जब मैं कल भी दसी सी प्रखारी के नेड़े मरंगपुर ते पिंड बड़ी साहब है, बड़ी साहब दे विच जगह बनी हुई। विचित्र सिंह उन्हां दी गेंडे की खल की ढाल है, ते यही
योधा सी जिवें तुहानू दस्सिया कि किले दे विच जिन्हां ने जद हाथी नाल मुकाबला किया तां इन्हां ने किया सी ते उह वाकई नागणी जिहड़ी है उस दा दर्शन तुसीं केसगढ़ साहिब करदे हो। इह बीबी मुमताज उन्हां दी जगह जिहड़ी है परखाली दे नेड़े आ, मेन सड़क जिहड़ी है चंडीगढ़ तों कुराली वाली रंगीलपुर बिलकुल 4 किलोमीटर रोपर तो ज्यादा आपां कुराली नूं आउंदे आ, रंगीलपुर तों फिर चढ़दे वाले पासे नूं परखाली आ 12 किलोमीटर। ਉਥੋਂ ਪੁਰਖਾਲੀ ਦੇ ਨਾਲ ਨਿਰੰਗਪੁਰ ਤੇ ਬੜੀ ਸਾਹਿਬ ਪਿੰਡ ਆ, ਉੱਥੇ ਮਾਤਾ ਜੀ ਦੀ ਜਗ੍ਹਾ ਬਣੀ ਹੋਈ ਆ ਬਹੁਤ, ਜਿਹੜੀ ਜਿੱਥੇ ਜ਼ਰੂਰ ਨਤਮਸਤਕ ਹੋਣਾ ਚਾਹੀਦਾ। ਐਡੀ ਵੱਡੀ ਜਿਹੜੀ ਘਾਲਣਾ ਉਹ ਬਹੁਤ ਵੱਡੀ ਆ, ਛੋਟੀ ਨਹੀਂ ਹੈ। ਅੱਛਾ, ਇੱਕ ਹੋਰ ਮੈਂ ਫਰਦਰ ਅੱਗੇ ਜਾਣ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜੇ ਮੁੱਖ ਸੇਵਾਦਾਰ ਨੇ ਫਤਿਹਗੜ੍ਹ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਤੇ ਜਿਹੜਾ ਸਫ਼ਰੇ ਸ਼ਹਾਦਤ ਉਹਨਾਂ ਨੇ ਸ਼ੁਰੂ ਕੀਤਾ ਹੈ ਚੱਕ ਢੇਰਾਂ ਤੋਂ ਕੁੰਮੇ ਮਾਸ਼ਕੀ ਦੀ ਜਗ੍ਹਾ ਤੋਂ ਲੈ ਕੇ ਨਾ ਸਰਹੰਦ ਤੱਕ, ਸੰਗਤਾਂ ਸਾਰੇ ਪੰਜਾਬ ਤੋਂ ਆ ਰਹੇ। ਇੱਥੇ ਬੈਠੇ ਅਸੀਂ ਉਹ ਕਰਦੇ ਹਾਂ ਭੁੱਲ ਗਏ ਭੁੱਲ ਅਸੀਂ ਗਏ, ਸਾਡੇ ਇੱਥੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਮਾਗਮ ਉੱਡੇ ਨਹੀਂ ਹੋ ਰਹੇ ਜਿੱਡੇ ਹੋਣੇ ਚਾਹੀਦੇ ਨੇ ਦੋਨੇ ਸਾਥੀਆਂ ਨੇ। ਇੱਥੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਾਡੀ ਭਾਸ਼ਾ ਇੱਥੇ ਦੇ ਜਵਾਕਾਂ ਨੂੰ ਸਮਝ ਨਹੀਂ ਆਉਂਦੀ, ਸਾਡੇ ਸ਼ਬਦ ਨਹੀਂ ਸਮਝ ਆਉਂਦੇ, ਇਹਨਾਂ ਨੂੰ ਦੱਸਿਆ ਜਾਵੇ, ਸਾਹਿਬਜ਼ਾਦਿਆਂ ਦਾ ਦੱਸਿਆ ਜਾਵੇ। ਤੇ ਤੁਸੀਂ ਜਦ ਦੱਸੋਗੇ ਇਹਨਾਂ ਨੂੰ ਕਿ ਕਿਵੇਂ ਚਮਕੌਰ ਸਾਹਿਬ ਤੇ ਕਿਵੇਂ ਸਰਹੰਦ ਦੇ ਵਿੱਚ ਵੀ ਕੰਧ ਦੇ ਵਿੱਚ ਕਿਵੇਂ ਚਿਣੇ, ਫਿਰ ਕੌਮ ਦਾ ਪਤਾ ਲੱਗੂ ਵੀ ਅਸੀਂ ਕੌਣ। ਇਹ ਜਿਹੜੇ ਸਮਾਗਮ ਨੇ, ਇਹ ਸਾਕੇ ਦੋਨੇ ਜਿਹੜੇ ਨੇ ਉਹ ਉਸ ਤਰ੍ਹਾਂ ਨਹੀਂ ਮੰਨ ਰਹੇ ਜਿਸ ਤਰ੍ਹਾਂ ਮੰਨਣੇ ਚਾਹੀਦੇ ਨੇ। 20 ਦਸੰਬਰ ਤੋਂ ਲੈ ਕੇ ਇਹਨਾਂ ਨੂੰ ਇੱਕ ਹਫ਼ਤਾ ਜਿਹੜਾ 6 ਪੋਹ ਤੋਂ ਲੈ ਕੇ 13 ਪੋਹ ਤੱਕ ਇੱਕ ਹਫ਼ਤਾ, ਇਹ ਲਗਾਤਾਰ ਜਿਹੜਾ ਇਹਨੂੰ ਇਸ ਤਰੀਕੇ ਨਾਲ ਮਨਾਉਣਾ ਚਾਹੀਦਾ ਕਿ ਸਾਡਾ ਇਤਿਹਾਸ ਅਗਲੀ ਪੀੜ੍ਹੀ ਤੱਕ ਪਹੁੰਚੇ, ਫਿਰ ਉਹ ਮਾਣ ਕਰਨਗੇ। ਉਹ ਫਿਲਮ ਆਈ ਸੀ ਜਿਹੜੀ 4 ਸਾਹਿਬਜ਼ਾਦੇ, ਉਹਦੇ ਚ ਉਹ ਅਸੀਂ ਹੋਰ ਪਾਸੇ ਨੂੰ ਉਹਦੇ ਚ ਤੁਰ ਰਹੇ ਹਾਂ। ਇੱਕ ਤਾਂ ਇਹ ਕਹਾਣੀ ਚੱਲੀ ਸੀ ਵੀ ਇੱਥੇ ਵਾਲਿਆਂ ਨੂੰ ਸਮਝਣ ਲਈ ਉਸ ਤਰ੍ਹਾਂ ਕਰੋ, ਪਰ ਜਦ ਇਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਕਾਰਟੂਨ ਰੂਪੀ ਅਸੀਂ ਦੇਖਾਂਗੇ, ਐਨੀਮੇਸ਼ਨ ਦੇ ਤੌਰ ਤੇ ਦੇਖਾਂਗੇ, ਅਸੀਂ ਹੋਰ ਪਾਸੇ ਨੂੰ ਜਾਂਦੇ ਹਾਂ, ਸਮਝਾਇਆ ਜਾਵੇ ਉਹਨਾਂ ਨੂੰ। ਬਹੁਤ ਪ੍ਰਚਾਰਕ ਨੇ ਜਿਹੜੇ ਅੰਗਰੇਜ਼ੀ ਤੇ ਪੰਜਾਬੀ ਬੋਲਦੇ ਆ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਉਹਨਾਂ ਦਾ ਇਕੱਠ ਹੋਵੇ, ਜਵਾਕ ਆਉਣ ਤੇ ਸਾਡੀ ਅਗਲੀ ਪੀੜ੍ਹੀ ਨੂੰ ਪਤਾ ਲੱਗੇ। ਜਿੱਥੇ ਸਾਨੂੰ ਐਂ ਲੱਗਦਾ ਨਾ ਸਾਰਾ ਉੱਜੜ ਗਿਆ, ਉੱਥੇ ਜਾ ਕੇ ਚੱਕ ਢੇਰਾਂ ਤੋਂ ਲੈ ਕੇ ਸਰਹੰਦ ਤੱਕ ਤੇ ਚਮਕੌਰ ਸਾਹਿਬ ਦੇ ਵਿੱਚ ਜਾ ਕੇ ਦੇਖਿਓ ਸੀ ਲਾਈਵ ਵੀ ਉੱਥੇ ਕਿਹੋ ਜਿਹੇ ਜਿਹੜੇ ਨੇ ਸਮਾਗਮ ਹੋ ਰਹੇ। ਉੱਥੇ ਸਭਾ ਜਿਹੜੀ ਤੁਰਦੀ ਕਹਿੰਦੇ ਨੇ ਨਾ ਮਾਲਵੇ ਦੀ, ਉਹ ਆਨੰਦਪੁਰ ਸਾਹਿਬ ਦੇ ਵਿੱਚੋਂ ਬਹੁਤ ਸਾਰੀ ਕੌਮ ਇਕੱਠੀ ਹੁੰਦੀ ਆ ਉੱਥੇ ਅੰਦਰੋਂ, ਜਿਹੜੀ ਸੜਕ ਅਨੂਪੁਰ ਬੇਦੀ ਵਾਲੀ ਗੜ੍ਹ ਸ਼ੰਗਰ ਤੋਂ ਬਹੁਤ ਲੋਕ ਜਾਂਦੇ ਨੇ, ਤੇ ਫਿਰ ਉਹਨੂੰ ਮੁਕਤਸਰ ਸਾਹਿਬ ਤੱਕ ਮਾਘੀ ਤੱਕ ਲੈ ਕੇ ਜਾਂਦੇ ਆ ਲੋਕ। ਇੱਥੇ ਹੀ ਲੱਗਦਾ ਅਸੀਂ ਬੈਠਿਆਂ ਨੂੰ ਤਾਂ ਉੱਜੜ ਗਏ ਜੀ ਉਹਨਾਂ ਦੇ, ਪਰ ਕਰਕੇ ਜਿਹੜਾ ਕੋਈ ਦਿਖਾਇਆ ਆ ਪਿਛਲਾ 1 ਸਾਲ ਤੇ ਜਿਹੜਾ ਹੁਣ ਉਹ ਕਰ ਰਹੇ ਨੇ ਉਹ ਅਸੀਂ ਫਾਦੀ ਆ, ਸਾਨੂੰ ਹੀ ਲੱਗਦਾ ਹੈ, ਕਿਉਂਕਿ ਅਸੀਂ ਤਾਂ ਉੱਥੇ ਘੱਟੋ ਘੱਟ ਕ੍ਰਿਸਮਸ ਦੇ ਉੱਪਰ ਭੰਗੜੇ ਨਹੀਂ ਪੈਂਦੇ, ਇਹ ਗੱਲ ਮੰਨ ਲਿਓ। ਉੱਥੇ ਜਿਹੜੇ ਮਸੀਹੀ ਲੋਕ ਨੇ ਉਹ ਕਰਦੇ ਹੋਣਗੇ, ਪਰ ਉੱਥੇ ਇਉਂ ਨਹੀਂ ਹੋਇਆ ਵੀ ਅੱਜ ਮੋਹਾਲੀ ਦੇ ਵਿੱਚ ਕ੍ਰਿਸਮਸ ਤੇ ਭੰਗੜੇ ਪੈਂਦੇ ਆ, ਪਟਿਆਲੇ ਚ ਭੰਗੜੇ ਪੈਂਦੇ ਆ, ਅਸੀਂ ਸਾਰਾ ਕੁਝ ਕਰਦੇ ਹਾਂ। ਆਏ ਨੂੰ ਹੁਣ ਤੁਸੀਂ ਕਿਵੇਂ ਜਸਟੀਫਾਈ ਕਰ ਲਿਓ ਜੀ, ਇਹ ਤਾਂ ਇਹ ਕਰਨਾ ਜੀ, ਇਹ ਤਾਂ ਕ੍ਰਿਸਮਸ ਦੀ ਹੈਪੀ ਹੋਲੀਡੇਜ ਤੇ ਆਹ ਵੀ ਕੁਛ ਨੀ ਹੁੰਦਾ, ਉੱਥੇ ਫੈਸਟੀਵਲ ਸੀਜ਼ਨ ਆ ਗਿਆ। ਔਰ ਇਹਨੂੰ ਜਿੱਥੇ ਆਪਾਂ ਰਹਿੰਦੇ ਹਾਂ ਇਹੋ ਜਿਹਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈ, ਸਮਝ ਲਿਓ ਇਸ ਗੱਲ ਨੂੰ, ਇਉਂ ਨੀ ਹੈ ਵੀ ਇਹ ਬਹੁਤ ਵੱਡਾ ਪਾਪ ਆ ਜੇ ਅਸੀਂ ਗੁਆਂਢੀ ਨੂੰ ਕ੍ਰਿਸਮਸ ਦਾ ਵਧਾਈ ਦੇ ਦਿੱਤੀ, ਨਹੀਂ ਇਹੋ ਜਿਹਾ ਨਹੀਂ ਹੈ ਕੁਛ, ਉਹ ਵੀ ਕਰ ਸਕਦੇ ਹਾਂ ਕਿਉਂਕਿ ਅਸੀਂ ਰਹਿੰਦੇ, ਉਹ ਇੱਥੇ ਨਹੀਂ ਰਹਿੰਦੇ, ਅਸੀਂ ਇਸ ਖਿੱਤੇ ਚ ਰਹਿੰਦੇ। ਇੱਥੇ ਗੁਆਂਢੀ ਜੀ ਨੇ ਬੱਤੀਆਂ ਲਾਈਆਂ ਹੋਈਆਂ ਨੇ, ਬੱਤੀਆਂ ਤਾਂ ਅਸੀਂ ਵੀ ਘਰਾਂ ਤੇ ਬਹੁਤ ਲਾਉਂਦੇ ਹਾਂ, ਹਜ਼ਾਰਾਂ ਡਾਲਰ ਲਾ ਰਹੇ ਹਾਂ ਅੱਜ ਕੱਲ੍ਹ ਵੀ ਲਾ ਦੇ ਬੱਤੀਆਂ, ਇਹ ਤਾਂ ਆ ਗਿਆ ਫੈਸਟੀਵਲ ਸੀਜ਼ਨ। ਪਰ ਜੇ
ਜਿਹਨਾਂ ਦਿਨਾਂ ਦੇ ਵਿੱਚ ਘਰ ਦੇ ਵਿੱਚ ਕੋਈ ਬਜ਼ੁਰਗ ਜਾਂ ਬਾਲ ਬੱਚੇ ਦੀ ਮੌਤ ਹੋਈ ਹੋਵੇ ਉਦਣ ਬੱਤੀਆਂ ਜਗਦੀਆਂ ਘਰੇ ਆਪਣੇ, ਉਦਣ ਤਾਂ ਅਸੀਂ ਬਰਸੀ ਕਹਿੰਦੇ ਹਾਂ ਫਿਰ। ਤੇ ਜਿਹਨਾਂ ਦਾ ਸਾਰਾ ਕੁਝ ਹੀ, ਜਿਹੜੇ ਪੁੱਤ ਤੇ ਪਰਿਵਾਰ 85 ਸਾਲ ਦੀ ਮਾਂ ਹੈ, ਕਿਵੇਂ ਪਰਿਵਾਰ ਵਿਛੋੜੇ ਗੁਰਦੁਆਰਾ ਸਾਹਿਬ ਤੋਂ ਨਾਲ ਨਾਲ ਕਿਵੇਂ ਤੁਰੇ ਹੋਊਗੀ ਰਾਤ ਨੂੰ, ਕਿਤੇ ਉੱਥੇ ਲਾਈਟਾਂ ਤੇ ਗੱਡੀਆਂ ਤੇ ਸਰਚ ਲਾਈਟਾਂ ਲੱਗੀਆਂ ਹੋਈਆਂ ਸੀ, ਕਿਵੇਂ ਛੋਟੇ ਛੋਟੇ ਸਾਹਿਬਜ਼ਾਦੇ ਨੇ 7 ਤੇ 9 ਸਾਲ ਦੇ ਉਹ ਕੀ ਪੁੱਛਦੇ ਹੋਣਗੇ ਦਾਦੀ ਨੂੰ ਆਪਣੀ, ਤੇ ਦਾਦੀ ਕੀ ਸੁਨੇਹ ਦਿੰਦੀ ਹੋਊ, ਕੀ ਕਹਿੰਦੀ ਹੋਊਗੀ, ਪੁੱਤ ਕੀ ਹੋ ਗਿਆ, ਕਿਵੇਂ ਉਹਨਾਂ ਨੂੰ ਬਰਾਉਂਦੀ ਹੋਊ, ਕਿਵੇਂ ਉਹ ਕਹਿੰਦੇ ਨੇ ਇਹਦੇ ਚ ਗੰਜੇ ਸ਼ਹੀਦਾਂ ਦੇ ਵੀ ਜਾਂ ਬੜੇ ਭਾਈ ਆਏ, ਅਸੀਂ ਬੋਲਣਾ ਨੀ, ਅਸੀਂ ਰੁੱਥ ਜਾਣਾ। ਤੁਸੀਂ ਵੇਦਨਾ ਤਾਂ ਦੇਖੋ ਕੀ, 9 ਤੇ 7 ਸਾਲ ਦੀ ਉਮਰ ਹੈ, ਕੱਖ ਵੀ ਨੀ ਹੈ, ਸਾਡੇ ਸਤਾਈਆਂ ਦੇ ਹੋ ਗਏ, ਉਹਨਾਂ ਨੂੰ ਅਕਲਾਂ ਦਿੰਦੇ ਉਹ ਐ ਨੀ ਐ ਕਰੀਦਾ, ਉਹ ਐ ਨੀ ਐ। ਚਲੋ ਗੁਰੂ ਸੁਤਨ ਤੇ ਸਾਡੇ ਇਹਦਾ ਖੈਰ ਤਾਂ ਫਰਕ ਹੈ, ਪਰ ਉਹ ਚੀਜ਼ ਸ਼ੁਰੂ ਕੀਤੀ ਹੋਈ ਅਸੀਂ ਇਹਨਾਂ ਦਿਨਾਂ ਨੂੰ ਯਾਦ ਰੱਖਣ ਲਈ ਤਾਂ ਕੁਛ ਜਿਹੜੀ ਆ ਇਹ ਵੀ ਹੈ ਵੀ ਹੋਇਆ ਨੀ, ਬਹੁਤ ਫਰਕ ਪੈ ਗਿਆ ਆਪਣੀ ਉਹ ਜ਼ਿੰਦਗੀ ਦੇ ਵਿੱਚ। ਪਿਛਲੇ 5-4 ਸਾਲਾਂ ਚ ਆਪਾਂ ਇਹਨਾਂ ਦਿਨਾਂ ਚ ਗੱਲ ਕਰਦੇ, ਕਿੱਥੇ ਕਰਦੇ ਸੀ ਅਸੀਂ, ਅੱਲਾ ਯਾਰ ਖਾਂ ਯੋਗੀ ਕਹਿੰਦਾ ਰਸਤੇ ਤੇ ਜਬ ਪਟ ਗਏ ਨੰਨੇ ਸਵਾਰ ਥੇ, ਤਖਤੇ ਚਟਾ ਕੋ ਚਾਰੋ ਤਰਫ ਬਾਰ ਬਾਰ ਥੇ। ਮੇਲੇ ਚ ਜਵਾਕ ਜਿਵੇਂ ਗੁਆਚ ਜਵੇ ਉਹ ਆਏ ਝਾਕੇ, ਤੇ ਰਾਤ ਨੂੰ ਉਤਰੇ ਜਾਂਦੇ ਨੇ ਸਰਸਾ ਦੇ ਕੰਢੇ ਤੇ ਬਾਪੂ ਨੂੰ ਲੱਭਦੇ ਆ ਆਪਣੇ ਨੂੰ 85 ਵਰਿਆਂ ਦੀ ਮਾਂ ਨਾਲ। ਖਫੜਾ ਦਫੜੀ ਮੱਚੀ ਆ, ਉੱਜੜ ਰਿਹਾ ਸਾਰਾ ਕੁਛ, ਤੇ ਕਿਤੇ ਇਹਨਾਂ ਨੇ ਦੁੱਖ ਵੇਖਿਆ ਹੋਊ ਕਿਲ੍ਹਾ ਆਨੰਦਪੁਰ ਸਾਹਿਬ ਦੀ ਆਪਣੇ ਕਿਲ੍ਹਿਆਂ ਦੇ ਵਿੱਚ, ਜਿੱਥੇ ਉਹਨਾਂ ਦਾ ਪਿਤਾ ਸ਼ਿਕਾਰ ਖੇਡਦਾ ਨੀਲੇ ਦਾ ਸਵਾਰੀ ਕਰਦਾ, ਕੰਗੀਆਂ ਤੋੜੇ ਲੱਗਦੇ ਨੇ, ਧਮਕਾਂ ਪੈਂਦੀਆਂ ਨੇ ਰਣਜੀਤ ਨਗਾਰੇ ਤੇ, ਤੇ ਅੰਦਰ ਬੜੇ ਭਾਈ ਦੋ ਤੁਰੇ ਫਿਰਦੇ ਨੇ, ਮਾਵਾਂ ਜਿਹੜੀਆਂ ਨੇ ਦਾਦੀਆਂ ਨੇ ਖੇਡਦੇ ਨੇ, ਆਨੰਦ ਕਰਦੇ ਨੇ, ਕਦੇ ਕਿਲ੍ਹੇ ਤੋਂ ਕਿਸੇ ਪਾਸੇ ਨੂੰ ਭੱਜਦੇ ਹੋਣਗੇ, ਕਦੇ ਕਿਸੇ ਪਾਸੇ ਨੂੰ ਭੱਜਦੇ ਹੋਣਗੇ, ਤੇ ਪਿਤਾ ਦੀ ਬੁੱਕਰ ਚ ਕਿਵੇਂ ਬਹਿਰੇ ਹੋਣਗੇ ਜਦ ਘਰ ਦੇ ਵਿੱਚ ਪਿਤਾ ਆਉਂਦੇ ਹੋਣ, ਤੇ ਅੱਜ ਰਾਤ ਕੱਖ ਵੀ ਨੀ ਦਿਖਦਾ, ਉਹ ਉੱਥੇ ਕੀ ਦਿਖਦਾ ਹੋਣਾ, ਛਾਲਾਂ ਜਿਹੜੀਆਂ ਛੱਲਾਂ ਪੈਂਦੀਆਂ ਸਰਸਰੀਆਂ ਨੇ, ਤੇ ਹਫੜਾ ਦਫੜੀ ਵੱਢ ਟੁੱਕ ਹੋ ਰਹੀ ਆ, ਸਤਿ ਸ੍ਰੀ ਅਕਾਲ ਦੇ ਤੇ ਅੱਲਾਹੁ ਅਕਬਰ ਦੇ ਨਾਰੇ ਲੱਗਦੇ ਹੋਣਗੇ, ਤੇ ਕਿੱਧਰ ਨੂੰ ਕਹਾਣੀ ਹੈ। ਅੱਲਾ ਯਾਰ ਖਾਂ ਯੋਗੀ ਕਹਿੰਦਾ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਤੇ ਛੋੜ ਕਰ ਰਾਹੀ ਕਿੱਧਰ ਗਏ, ਤੜਫਾ ਕੇ ਹਾਏ ਸੂਰਤ ਮਾਹੀ ਕਿੱਧਰ ਗਏ, ਅੱਬਾ ਬਗਾ ਕੇ ਲਸ਼ਕਰ ਸ਼ਾਹੀ ਕਿੱਧਰ ਗਏ। ਅੱਬਾ ਕਿੱਧਰ ਨੂੰ ਲੈ ਗਿਆ ਸ਼ਾਹੀ ਲਸ਼ਕਰ, ਤੇ ਕਿੱਧਰ ਨੂੰ ਗਏ ਸਾਰੇ। ਫਿਰ ਮਾਂ ਨੂੰ ਆਪਣੀ ਨੂੰ ਕਹਿੰਦੇ ਨੇ ਦਾਦੀ ਨੂੰ ਵੀ ਜਦ ਅਸੀਂ ਹੁਣ ਬੜੇ ਆਉਣਗੇ ਨਾ ਅਸੀਂ ਰੁੱਸ ਜਾਣਾ, ਹੁਣ ਅਸੀਂ ਮੰਨਣਾ ਨੀ, ਜਦ ਰਨ ਅਜੀਤ ਜੀਤ ਕੇ ਤਸ਼ਰੀਫ ਲਾਏਗੇ, ਅੱਬਾ ਕੇ ਸਾਥ ਜਿਸ ਗੜੀ ਜੁਜਾਰ ਆਏਗੇ, ਕਰਕੇ ਗਿਲਾ ਹਰ ਇੱਕ ਸੇ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਹਮਕੋ ਗਲੇ ਲਗਾ ਕੇ ਕਹੇਂਗੇ ਬਾਰ ਬਾਰ ਮਨ ਜਾਓ ਲੇਕਿਨ ਹਮ ਨਹੀਂ ਮਾਨੇਗੇ ਜ਼ਿਨਹਾਰ। ਜਵਾਕਾਂ ਦੀਆਂ ਗੱਲਾਂ ਜਿਹੜੀਆਂ ਉਹ ਕਿਹੋ ਜਿਹੀਆਂ ਚੱਲ ਰਹੀਆਂ ਨੇ, ਤੇ 85 ਵਰਿਆਂ ਦੀ ਮਾਂ ਜਿਹੜੀ ਨਾਲ ਜਾ ਰਹੀ ਹੈ ਉਹਨੂੰ ਪਤਾ ਹੈ ਵੀ ਅੱਗੇ ਕੀ ਹੈ ਕੀ ਹੋਣਾ। ਇਹ ਤਾਂ ਇਹ ਕਿਰਪਾ ਹੀ ਹੈ, ਹੁਣ ਕਿਹੜੇ ਧਰਮ ਚ ਕਿਹੜਾ ਜੰਮਿਆ ਇਹਦੀ ਨੀ ਕਹਾਣੀ। ਅੱਲਾ ਯਾਰ ਖਾਂ ਯੋਗੀ ਨੇ ਲਾਹੌਰ ਦੇ ਵਿੱਚ ਬੈਠੇ ਕੁਛ ਲਿਖਤਾ, ਕਾਫਰ ਬਣਾਤਾ ਮਸਜਿਦ ਚ ਬਣ ਨਹੀਂ ਦਿੱਤਾ, ਉਹ ਕਹਿੰਦਾ ਜਾਓ ਤੁਰੋ ਤੁਸੀਂ ਜਿੱਧਰ ਨੂੰ ਜਾਣਾ, ਕਾਫਰੇ ਚੰਗਾ ਕਸਮ ਪਿਤਾ ਹਿੱਕ ਨਾ ਲਾਈ ਖੜਾ ਮੈਂ। ਇਹ ਆ ਨਦਰ, ਜਦ ਜੀਤੇ ਹੁੰਦੀ ਹੈ ਫਿਰ ਕਿਰਪਾ। ਉੱਥੋਂ ਤੁਰ ਕੇ ਜਦ ਇਸ ਤੇ ਕੰਮ ਕੀਤਾ ਸਰਦਾਰ ਸੁਰਿੰਦਰ ਸਿੰਘ ਨੇ, ਜ਼ਰੂਲਾ ਨੇ, ਵੀ ਹੈ ਕੀ ਕਿੱਧਰ ਨੂੰ ਗਏ ਇੱਥੋਂ, ਅਗਰ ਸਰਸਾ ਨਦੀ ਨੀ ਟੱਪੇ, ਉਸ ਤੋਂ ਬਾਅਦ ਸਹੇੜੀ ਆ ਗਏ, ਸਹੇੜੀ ਤੋਂ ਬਾਅਦ ਜਾਨੀ ਖਾਂ ਮਾਨੀ ਖਾਂ ਲੈ ਗਏ ਤੇ ਸ਼ਹੀਦ ਹੋ ਗਏ, ਪਰ ਹੁਣ ਇਹਦੇ ਤੇ ਉਹਨਾਂ ਨੇ ਕੰਮ ਕਰਕੇ ਸਮਾਂ ਆਉਂਦਾ, ਬਖਸ਼ਿਸ਼ ਹੈ ਇਹ। ਇੱਥੇ ਜਿੱਥੇ ਸਰਸਾ ਸਤਲੁਜ ਦੇ ਦਰਿਆ ਚ ਪੈਂਦੀ ਹੈ 8 ਕਿਲੋਮੀਟਰ ਪਰਿਵਾਰ ਵਿਛੋੜੇ ਤੋਂ, ਉੱਥੇ ਕਾਗਜ਼ਾਂ ਦੇ ਵਿੱਚ ਵੀ ਪੱਤਣ ਹੈ, ਚੱਕ ਢੇਰਾ ਪਿੰਡ ਦਾ ਇਹ ਪੱਤਣ ਆ ਜਿਹੜਾ ਸਤਲੁਜ ਦੇ ਦਾ ਪੱਤਣ ਹੈ,
ਇੱਥੇ ਸਤਲੁਜ ਤੇ ਸਰਸਾ ਜਿਹੜੀ ਆ ਕੇ ਮਿਲਦੀ ਹੈ। ਸਰਸਾ ਦੇ ਇੱਕ ਬੰਨੇ ਪਰਿਵਾਰ ਵਿਛੋੜੇ ਵਾਲੇ ਪਾਸੇ ਆਨੰਦਪੁਰ ਸਾਹਿਬ ਵਾਲੇ ਪਾਸੇ ਇਹ ਦੋਨੇ ਤਿੰਨੇ ਚੱਲ ਪਏ। ਇਹ ਤਿੰਨਾਂ ਦੀ ਗੱਲ ਕਰਦੇ ਆ ਕਥਾ ਸੁਤਮ ਦੀ ਵਿੱਚ। ਕਥਾ ਗੁਰੂ ਸੁਤਮ ਦੇ ਵਿੱਚ ਦਿਨਾ ਸਿੰਘ ਹੰਡੂਰੀਆ ਇਹ ਕਹਿ ਰਿਹਾ ਕਿ ਮੈਂ ਤੇ ਮੇਰੇ ਨਾਲ ਇੱਕ ਬੀਬੀ, ਅਸੀਂ ਪੂਜੇ ਨਾਲ ਸੀ, ਉਹਨਾਂ ਦੀ ਸੁਪਤਨੀ ਵੀ ਹੋ ਸਕਦੀ ਉੱਥੇ ਦਿੰਦਾ, ਕਿਉਂਕਿ ਦਿਨਾ ਸਿੰਘ ਹੰਡੂਰੀਆ ਨੇ ਆਨੰਦਪੁਰ ਸਾਹਿਬ ਨਾਲ ਛੱਡਿਆ ਸਾਹਿਬ। ਵਪਾਰਕ ਸੰਦੇਸ਼ ਉਸ ਤੋਂ ਅੱਗੇ ਆਉਂਦਾ। ਇਹ ਸਰਸਾ ਦੇ ਨਾਲ ਨਾਲ ਆ ਕੇ ਦੋ ਪੱਤਣ ਨੇ ਜੀ ਉੱਥੇ, ਧਾਵਾਨ ਕੋਟ ਦਾ ਪੱਤਣ ਹੈ, ਦੂਜਾ ਚੱਕ ਘੇਰਾਂ ਦਾ ਪੱਤਣ ਹੈ। ਇੱਥੇ ਸਤਲੁਜ ਨਾਲ ਸਰਸਾ ਮਿਲਦੀ ਆ ਕੇ 8 ਕਿਲੋਮੀਟਰ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਆ ਕੇ ਨਦੀ ਨੀ ਪਾਰ ਕੀਤੀ। ਉੱਥੇ ਕਹਿੰਦੇ ਮਾਤਾ ਜੀ ਨੂੰ ਇੱਕ ਜਿਹੜੀ ਹੈ ਉਹ ਛੰਨ ਦਿਖੀ, ਤੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਵੀ ਵੱਡੀ ਜਿਹੜੀ ਨਾ ਉਹ ਕਥਾ ਗੁਰਸੁਤਨ ਕੀ ਹੈ, ਕੈਰਾ ਸਿੰਘ ਪਦਮ ਜੀ ਨਾਲ ਲੱਥਾ ਕੀਤਾ ਉਹਦਾ, ਉਹਦੇ ਚ ਬਹੁਤ ਕੁਝ ਹੈ। ਦਿਨਾ ਸਿੰਘ ਹੰਡੂਰੀਆ ਜਿਹੜਾ ਉਹ ਇਹ ਵੀ ਦੱਸਦਾ ਕਿ ਲੰਮੇ ਜੱਟਪੁਰੇ ਜਾ ਕੇ ਗੁਰੂ ਸਾਹਿਬ ਨੂੰ ਉਹਨੇ ਖ਼ਬਰ ਦਿੱਤੀ, ਉਸਨੇ ਸਾਹਮਣੇ ਦੇਖਿਆ ਸਾਰਾ ਕੁਛ, ਉਹ ਨਾਲ ਭੇਸ ਬਿਟਾ ਕੇ ਤੁਰਦਾ ਰਿਹਾ। ਕਹਿੰਦੇ ਜਦ ਫੜੇ ਨੇ ਮਰਿੰਡੇ ਤੇ ਮਰਿੰਡਿਓ ਕਿਵੇਂ ਲੈ ਕੇ ਗਏ ਉਹਨਾਂ ਨੂੰ ਬੰਨ ਕੇ, ਕਿਵੇਂ ਬੋਰੀਆਂ ਚ ਪਾ ਕੇ ਘੋੜਿਆਂ ਨਾਲ ਘੋੜੀ ਦੇ ਨਾਲ ਲਮਕਾਇਆ ਸਾਹਿਬਜ਼ਾਦਿਆਂ ਨੂੰ, ਮਿਰਚਾਂ ਵਾਲਾ ਇੱਕ ਝੋਲਾ ਜਿਹੜਾ ਉਹ ਕਿਸ ਤਰ੍ਹਾਂ ਮੂੰਹ ਤੇ ਮਾਤਾ ਗੁਜਰੀ ਦਿੱਤਾ। ਉਹਨਾਂ ਨੇ ਕਰਨਾ ਤਾਂ ਕੁਛ ਨੀ ਸੀ, ਜ਼ੁਲਮ ਚਮਕੌਰ ਦੇ ਵਿੱਚ ਖਾਤਮਾ ਇੰਨਾ ਹੋ ਗਿਆ ਸੀ, ਸਾਹਿਤ ਤਾਂ ਲੱਭੇ ਨਾ ਹੁਣ ਉਹਨਾਂ ਦਾ, ਉਹ ਉਹਨਾਂ ਦਾ ਤਾਂ ਹੋਰ ਕੁਛ ਨੀ ਹੈ, ਉਹਨਾਂ ਨੂੰ ਇਹ ਸੀ ਵੀ ਛੋਟਿਆਂ ਨੂੰ ਡਰਾ ਕੇ ਤੇ ਇੱਥੋਂ ਸਾਰਾ ਕੁਛ ਕਰੀਏ। ਤੇ ਉੱਥੇ ਜਾ ਕੇ ਇਹ ਕੁੰਮਾ ਕਰਮੂ ਇਹਦਾ ਨਾਂ ਹੈ, ਇਹਨੂੰ ਕੁੰਮਾ ਮਾਸ਼ਕੀ ਕਹਿੰਦੇ ਨੇ, ਇਹ ਮਿਲਿਆ ਤੇ ਮਾਤਾ ਜੀ ਨੇ ਉਹਨੂੰ ਦੱਸਿਆ ਕਿ ਇਹ ਹਾਲਤ ਦੇਖ ਕੇ ਛੋਟੇ ਸਾਹਿਬਜ਼ਾਦੇ ਕੀ ਪਤਾ ਕਿਹੋ ਜਿਹੇ ਹੁਣ ਹਾਲਤ ਹੋਣਗੇ, ਮੀਂਹ ਪੈ ਰਿਹਾ, ਠੰਡ ਹੈ, ਕੱਕਰ ਹੈ, ਵਲ ਰਿਹਾ ਤੇ ਸਰੀਰ ਭਿੱਜੇ ਹੋਏ ਨੇ, ਕਿਹੋ ਜਿਹੇ ਹਾਲਾਤਾਂ ਚ ਹੋਣਗੇ ਉਹ। ਕਹਿੰਦੇ ਕੁੰਮੇ ਨੇ ਨੇੜੇ ਦੇ ਇੱਕ ਘਰੇ, ਨੇੜੇ ਦੇ ਨਗਰ ਚ ਜਾ ਕੇ, ਮਾਤਾ ਲਕਸ਼ਮੀ ਹੈ ਇੱਕ ਜਿਹੜੀ ਵਿਧਵਾ ਤੇ ਆਏ ਗਏ ਨੂੰ ਪ੍ਰਸ਼ਾਦਾ ਛਕਾਉਂਦੀ, ਉਹ ਤੋਂ ਖਾਣ ਪੀਣ ਨੂੰ ਛੇਤੀ ਲੈ ਗਿਆ ਤੇ ਨਾਲ ਕੁਛ ਕੱਪੜੇ ਜਿਹੜੇ ਕੰਬਲ ਜਿਹੋ ਜਿਹੇ ਹੋਏ ਨੇ। ਕਹਿੰਦੇ ਤਾਂ ਛੰਨ ਦੇ ਵਿੱਚ ਦੋਨੇ ਸਾਹਿਬਜ਼ਾਦੇ ਤੇ ਗੁਰੂ ਮਾਤਾ ਉਹ ਉਹਨਾਂ ਨੂੰ ਠਹਿਰਾਇਆ, ਆਪ ਬਾਹਰ ਪਿਆ ਤੇ ਲਕਸ਼ਮੀ ਮਾਤਾ ਨੇ ਕਿਹਾ ਵੀ ਮੈਂ ਸਵੇਰੇ ਵੀ ਭੋਜਨ ਲੈ ਕੇ ਆਉਂ, ਨਾਲੇ ਮੈਂ ਦਰਸ਼ਨ ਸਵੇਰੇ ਕਰ ਤੇ ਸਵੇਰੇ ਜਦ ਉਹ ਆਉਂਦੀ ਹੈ, ਇਹ 8 ਪੋਹ ਦਾ ਦਿਨ ਹੈ ਕਿ 6 ਪੋਹ ਨੂੰ ਤਾਂ ਰਾਤ ਤੁਰੇ ਨੇ, 7 ਪੋਹ ਉਸ ਤਰ੍ਹਾਂ ਲੰਘ ਗਈ, 7 ਪੋਹ ਦੀ ਰਾਤ ਨੂੰ ਉੱਥੇ ਠਹਿਰੇ ਨੇ ਤੇ 8 ਪੋਹ ਨੂੰ ਸਵੇਰੇ ਲਕਸ਼ਮੀ ਆਉਂਦੀ ਹੈ ਤੇ ਪਰ ਰੂਲਾ ਉਹਨਾਂ ਨੇ ਕਿਹਾ ਡਾਕਖਾਨਾ ਲੋਧੀ ਮਾਜਰਾ ਇੱਥੋਂ ਸਿੱਧੀ ਸੜਕ ਲੋਧੀ ਮਾਜਰੇ ਦੇ ਰਾਹੀਂ ਹੁਣ ਰੋਪੜ ਨੂੰ ਆਉਂਦੀ ਹੈ, ਰੋਪੜ ਤੋਂ 12 ਕਿਲੋਮੀਟਰ ਖੁੱਲੇ ਕੁੰਮੇ ਮਾਸ਼ਕੀ ਦੀ ਜਿਹੜੀ ਚੌਂਪੜੀ ਉਹਦਾ ਹੁਣ ਸਥਾਨ ਜਿਹੜਾ ਉੱਥੋਂ ਜਿਹੜਾ ਸਫ਼ਰੇ ਸ਼ਹਾਦਤ ਇਹ ਸ਼ੁਰੂ ਕਰਦੇ। ਦੂਜੀ ਰਾਤ ਜਿਹੜੀ ਹੈ ਉਹਦੇ ਚ ਉਦਣ ਆ ਕੇ ਗੰਗੂ ਜਿਹੜਾ ਮਿਲਦਾ ਗੁਰੂ ਕਥਾ ਗੁਰੂ ਜੀ ਕਿ ਸੁਤਨ ਕੀ ਦਿਨਾ ਸਿੰਘ ਹੰਡੂਰੀਆ ਲਿਖਦੇ ਆ, ਅਬੇ ਇਹ ਕਥਾ ਅਵਰ ਜਨਾਉ ਜੋ ਜੋ ਬੀਤੀ ਸਭੇ ਸੁਣਾਉ, ਦੋਏ ਮਸੰਦ ਸਹੇੜੀ ਰਹੇ ਇੱਕ ਦਰਬਾਰੀ ਤੂੰ ਮਾਂ ਕਹੇ। ਇਹਦੇ ਚ ਦਿਨੇ ਉਹਨਾਂ ਨੇ ਕੁੰਮੇ ਮਾਸ਼ਕੀ ਤੇ ਮਾਈ ਲਕਸ਼ਮੀ ਦੀ ਕਹਾਣੀ ਸੁਣਾ ਚੁੱਕਾ, ਉਹ ਕਹਿੰਦਾ ਵੀ ਹੁਣ ਸਹੇੜੀ ਦੇ ਦੋ ਮਸੰਦ ਨੇ ਜਿਹਨਾਂ ਨਾਂ ਧੂਮਾ ਤੇ ਦਰਬਾਰੀ ਨੇ, ਇਹ ਦੋਨੇ ਨਾਂ ਗੰਗੂ ਦੇ ਨਾਂ ਦੀ ਅਦਲ ਬਦਲਾ ਹੈ, ਇਕੱਲਾ ਹੀ ਸੀ ਤੇ ਗੰਗੂ ਵੀ ਨਾਲ ਹੀ ਸੀ। ਗੰਗੂ ਨੂੰ ਐ ਸੀ ਵੀ ਲੱਭਦੇ ਨਦੀ ਉਹ ਟੱਪਿਆ ਨਾ, ਉਹਨੂੰ ਇਹ ਸੀ ਪਤਾ ਸੀ ਸਾਹਮਣੇ ਸੀ ਵੀ ਮਾਤਾ ਦੇ ਕੋਲ ਉਹਦੇ ਕੋਲ ਖਜ਼ਾਨਾ ਹੈ, ਉਹ ਵੀ ਲੱਭਦਾ ਲੱਭਦਾ ਜਦ ਇਸ ਜਗ੍ਹਾ ਤੇ ਆਇਆ, 8 ਪੋਹ ਦਾ ਦਿਨ ਹੈ ਤਾਂ ਉਹਨੇ ਆ ਕੇ ਰਸਤੇ ਚ ਜਦ ਝੌਂਪੜੀ ਸੀ ਉੱਥੇ ਉਹਨੂੰ ਕੁੰਮਾ ਮਾਸ਼ਕੀ ਮਿਲਿਆ ਤੇ
ਉੱਥੇ ਉਹਨੇ ਸਾਹਿਬਜ਼ਾਦਿਆਂ ਦੇ ਬਾਰੇ ਪੁੱਛਿਆ ਤਾਂ ਕੁਮੇ ਮਾਸ਼ਕੀ ਨੇ ਪੁੱਛਿਆ ਵੀ ਤੂੰ ਕਿਉਂ ਪੁੱਛਦਾ? ਉਹ ਕਹਿੰਦਾ ਮੈਂ ਤਾਂ ਇਹਨਾਂ ਦਾ ਸੇਵਕ ਹਾਂ ਤੇ ਉੱਥੇ ਦੋ ਮਸੰਦਾਂ ਦੀ ਵੀ ਗੱਲ ਕਰਦਾ ਜਿਹੜਾ ਦੁੰਨਾ ਸਿੰਘ ਹੰਡੂਰੀ ਆ ਤੇ ਇਹ ਦੋਨੇ ਜਾਂ ਉਹ ਇਕੱਲਾ ਪਰ ਜਿਵੇਂ ਇੱਥੋਂ ਇਕੱਲਾ ਆਪਣੇ ਪਿੰਡ ਸਹੇੜੀ ਲੈ ਕੇ ਜਾਂਦਾ ਕਾਈਨੌਰ ਲੈ ਕੇ ਜਾਂਦਾ ਫਿਰ ਇਸ ਤਰ੍ਹਾਂ ਨਾਲ ਜਿਵੇਂ ਇਕੱਲਾ ਆ ਗੰਗੂ ਨੇ ਜਦ ਉਹਨੇ ਪਤਾ ਦੱਸਿਆ ਮੈਂ ਸੇਵਾਦਾਰ ਹਾਂ ਮੈਂ ਤਾਂ ਜਿਹੜਾ ਉੱਥੇ ਗੰਗੂ ਕਿਉਂਕਿ ਹੁਣ ਪਿਛਲੇ ਗਰੁੱਪ ਦੇ ਵਿੱਚੋਂ ਪਿਛਲੇ ਇਕੱਠ ਚੋਂ ਗੰਗੂ ਆਇਆ ਸੀ ਉਹ ਕਹਿੰਦਾ ਵੀ ਮੈਂ ਬਣਾਊਂਗਾ ਮਾਤਾ ਤੁਹਾਨੂੰ ਤੇ ਉੱਥੇ ਮਾਤਾ ਜੀ ਨੇ ਇਹਦੇ ਭਰੋਸੇ ਤੇ ਨਾਲ ਚੱਲਣ ਦੀ ਜਿਹੜੀ ਤਿਆਰੀ ਕੀਤੀ ਜਾਣ ਲੱਗੇ ਕਹਿੰਦੇ ਮਾਤਾ ਜੀ ਨੇ ਲਕਸ਼ਮੀ ਨੂੰ ਦੋ ਸੋਨੇ ਦੀਆਂ ਮੋਹਰਾਂ ਤੇ ਮੁੱਲ ਦੀ ਆਸ ਸੀ ਜੋ ਹੱਥ ਦੇ ਅੰਗੂਠੇ ਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ ਸੋਨੇ ਦੀਆਂ ਪੰਜ ਚੂੜੀਆਂ ਦਿੱਤੀਆਂ ਕੁੰਮੇ ਮਾਸ਼ਕੀ ਨੂੰ 5 ਰੁਪਈਏ ਦਿੱਤੇ ਤੇ ਇਸ ਗਰੀਬ ਮਲਾਹ ਨੇ ਮੱਥਾ ਟੇਕ ਕੇ ਗੁਰੂ ਮਾਤਾ ਜੀ ਦੀ ਬਖਸ਼ਿਸ਼ ਲੈ ਲਈ ਤੇ ਕੁੰਮੇ ਮਾਸ਼ਕੀ ਨੇ ਬੇੜੀ ਚ ਬਿਠਾ ਕੇ ਸਾਹ ਸਮੇਤ ਇੱਕ ਖੱਚਰ ਦੱਸ ਰਿਹਾ ਪਾਰ ਕੀ ਬਿਲਕੁਲ ਦੇ ਦਰਖਤ ਥੱਲੇ ਉਤਾਰਿਆ ਜਿੱਥੇ ਉਹਨੇ ਬੇੜੀ ਬੰਨਦਾ ਸੀ ਉਹ ਬਿਲਕੁਲ ਦਾ ਦਰਖਤ ਹੁਣ ਸਫਰੇ ਸ਼ਹਾਦਤ ਦੇ ਵਿੱਚ ਵੀ ਦਿਖਾਉਂਦੇ ਨੇ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਵਿੱਚ ਵੀ ਉੱਥੋਂ ਵੱਡਾ ਸਾਹਿਬਜ਼ਾਦਾ ਕਹਿੰਦੇ ਜ਼ੋਰਾਵਰ ਸਿੰਘ ਖੱਚਰ ਤੇ ਬੈਠ ਗਿਆ ਛੋਟੇ ਫਤਿਹ ਸਿੰਘ ਨੂੰ ਮਾਤਾ ਜੀ ਦਾ ਕੁੱਛੜ ਚੁੱਕਿਆ ਗੰਗੂ ਅੱਗੇ ਅੱਗੇ ਖੱਚਰ ਫੜੀ ਚੱਲ ਰਿਹਾ ਉੱਥੇ ਫਿਰ ਉਹ ਮਨ ਬਣਾ ਰਿਹਾ ਉੱਥੇ ਮਾਤਾ ਜੀ ਉਸਨੂੰ ਕੋਟਲਾ ਨਿਹੰਗ ਖਾਨ ਦੀ ਗੱਲ ਕਰ ਰਹੇ ਨੇ ਬਈ ਜਿਹੜੇ ਜਿਹੜੇ ਉਹਨਾਂ ਨੂੰ ਪਤਾ ਸੀ ਵੀ ਉੱਥੇ ਚੱਲੋ ਪਰ ਉਹ ਕਹਿੰਦਾ ਨਹੀਂ ਇੱਥੇ ਤਾਂ ਜਿਹੜੀ ਫੌਜ ਹੋ ਸਕਦੀ ਹੈ ਅੱਛਾ ਇੱਕ ਬੰਦੇ ਇਹ ਹੈ ਦੁੰਨਾ ਸਿੰਘ ਹੰਡੂਰੀਆ ਜਿਹੜਾ ਇਹ ਵੀ ਲਿਖ ਰਿਹਾ ਕਿ ਉੱਥੋਂ ਉਹ ਚੌਂਤੇ ਗਏ ਨੇ ਚੌਂਤੇ ਤੋਂ ਫਿਰ ਉਹ ਰੋਪੜ ਵਾਲੀ ਸੜਕ ਜਿਹੜੀ ਮੈਂ ਇੱਕ ਦਿਨ ਤੁਹਾਨੂੰ ਦੱਸ ਰਿਹਾ ਸੀ ਜਿੱਥੋਂ ਇੱਕ ਦਿਨ ਪਹਿਲਾਂ ਸਾਹਿਬ ਲੰਘੇ ਨੇ ਬਾਹਮਣ ਮਾਜਰੇ ਤੋਂ ਬੂਰ ਮਾਜਰੇ ਨੂੰ ਹੁਣ ਮੈਂ ਤਾਂ ਹੁਣ ਵਾਲੇ ਹਿਸਾਬ ਨਾਲ ਦੱਸਦਾ ਵੀ ਰੋਪੜ ਤੋਂ ਕੁਰਾਲੀ ਵਾਲੀ ਸੜਕ ਤੋਂ ਟੱਪ ਕੇ ਇੱਕ ਰੋਪੜ ਤੇ ਕੁਰਾਲੀ ਦੇ ਪੈਰਲ ਰੋਪੜ ਤੋਂ ਮਰਿੰਡੇ ਨੂੰ ਸੜਕ ਆਉਂਦੇ ਜੀ ਤੇ ਸਹੇੜੀ ਆ ਕਾਇਨੌਰ ਆ ਤੇ ਉੱਥੋਂ ਉਹੀ ਸੜਕ ਤੋਂ ਜਿੱਥੋਂ ਸਾਹਿਬ ਲੰਘੇ ਨੇ ਇੱਕ ਕਿਉਂਕਿ ਫਿਰ ਸਿੱਧੀ ਸੜਕ ਆ ਜਿਹੜੀ ਰੋਪੜ ਦਾ ਰਾਹ ਜਿਹੜਾ ਮਰਿੰਡੇ ਦਾ ਉਹਦੇ ਤੇ ਕਾਇਨੌਰ ਦੇ ਨਾਲ ਇਹ ਸਹੇੜੀ ਆ ਸਮਾਣਾ ਵੀ ਉਹਦੇ ਤੇ ਆਉਂਦਾ ਤੇ ਦੋਨੇ ਪਾਸੇ ਦੋਨੇ ਸੜਕਾਂ ਦਾ ਕਿਤੇ 2 ਕਿਲੋਮੀਟਰ ਦਾ ਵੀ ਫਰਕ ਹੈ ਜਦ ਆਪਾਂ ਜਿੱਥੇ ਕੁ ਇਹ ਬੂਰ ਮਾਜਰੇ ਵਾਲਾ ਏਰੀਆ ਤੇ ਬਾਹਮਣ ਮਾਜਰੇ ਵਾਲਾ ਦੁਲਚੀ ਮਾਜਰੇ ਦੇ ਵਿੱਚ ਦੋਨੇ ਸੜਕਾਂ ਚ ਰਾਮਪੁਰ ਜ਼ਿਮੀਦਾਰੀ ਇੱਕ ਪਿੰਡ ਆ ਉਹਦਾ ਇੱਕ ਪਾਸੇ ਦਾ ਬੱਸ ਅੱਡਾ ਜਿਹੜਾ ਉਹ ਰੋਪੜ ਤੋਂ ਬਰਿੰਡੇ ਵਾਲੀ ਸੜਕ ਤੇ ਆ ਤੇ ਦੂਜੇ ਬੰਨੇ ਦਾ ਇੱਕ ਬੱਸ ਅੱਡਾ ਰੋਪੜ ਤੋਂ ਕੁਰਾਲੀ ਵਾਲੀ ਸੜਕ ਤੇ ਦੋਨੇ ਸੜਕਾਂ ਚ ਬੜਾ ਫਰਕ ਨੀ GPS ਦੇ ਵਿੱਚ ਤੁਸੀਂ ਵੇਖੋ ਸੋ ਇੱਥੇ ਜਿਹੜਾ ਸਿੱਖ ਸਾਗਰ ਦੇ ਵਿੱਚ ਭਾਈ ਵੀਰ ਸਿੰਘ ਬਲ ਜਿਹੜਾ ਲਿਖਦੇ ਨੇ ਜਿਹਦੇ ਵਿੱਚ ਸਾਗਰ ਸਿੱਖ ਸਾਗਰ ਦੇ ਵਿੱਚ ਜ਼ੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ ਕਾਇਨੌਰ ਕੇ ਤਲ ਕੇ ਬਸੇ ਏਕ ਪੁਰ ਰਾਤ ਗਾਉਂ ਉਖੇੜੀ ਨੌ ਤਹਿ ਰਹੇ ਮਸੰਦ ਗ੍ਰਹਿ ਜਾਏ ਤਵੇ ਮਸੰਦ ਮਲੇਸ਼ ਬੋ ਗਯੋ ਸਰੰਗ ਸਦਾਏ ਜਿਹੜੀ ਉਖੇੜੀ ਸਹੇੜੀ ਉਖੇੜੀ ਉਹਨੂੰ ਕਹਿੰਦੇ ਸੀ ਤੇ ਅੱਛਾ ਉਹ ਰਾਤ ਹੈ ਜਿਹੜੀ ਸੱਤ ਵਾਲੀ ਰਾਤ ਜਿਹੜੀ ਹੈ ਉਹ ਇਹਦੀ ਮਾਸ਼ਕੀ ਦੀ ਛੰਨ ਚ 8 ਦੀ ਰਾਤ ਸਹੇੜੀ ਤੋਂ ਪਿਛਲਾ ਪਿੰਡ ਆ ਕਾਇਨੌਰ ਉੱਥੇ ਦੀ ਝਿੜੀ ਦੇ ਵਿੱਚ ਉੱਥੇ ਜੰਗਲ ਬੀਆਬਾਨ ਦੇ ਵਿੱਚ ਉੱਥੇ ਉਹ ਰਾਤ ਜਿਹੜੀ ਕਾਇਨੌਰ ਦੇ ਇੱਕ ਤਲਾਅ ਦਾ ਜ਼ਿਕਰ ਹੈ ਤੇ ਉੱਥੇ ਜਿਹੜੀ ਹੈ ਉਹਦੀ ਰਾਤ ਜਿਹੜੀ ਹੈ ਉਹ ਦੱਸਦੇ ਨੇ ਉੱਥੋਂ ਜਿਹੜੀ 8 ਪੋਹ ਦੀ ਰਾਤ ਹੈ ਇਹ ਕਾਇਨੌਰ ਦੇ ਉੱਦਣ ਉਹ ਮਤਲਬ 27 ਕਿਲੋਮੀਟਰ ਦਾ ਸਫ਼ਰ ਹੈ ਕੁੰਮੇ ਮਾਸ਼ਕੀ ਦੇ ਚੱਕ ਢੇਰਾਂ ਤੋਂ ਲੈ ਕੇ ਕਾਇਨੌਰ ਦੀ ਦੂਰੀ ਕਾਇਨੌਰ ਜਿਹੜਾ ਰੋਪੜ ਮਰਿੰਡਾ ਰੋਡ ਤੇ ਰੋਪੜ ਤੋਂ 15 ਕਿਲੋਮੀਟਰ 12 ਕਿਲੋਮੀਟਰ ਚੱਕ ਢੇਰਾਂ ਚੜ੍ਹਦੀ ਵਾਲੇ ਪਾਸੇ ਆ ਰੋਪੜ ਤੋਂ 27 ਕਿਲੋਮੀਟਰ ਉਹ ਇੱਕ
एक दिन दे विच पहुंचे। जिवें 7 तरीक सवेरों साहिब शुरू हुंदे ने परिवार विछोड़े तो लैके 7 तरीक दी रात नूं चमकौर साहिब आ जांदे ने। तीसरी जिहड़ी रात है, पहली रात दूजी काइनोर, तीजी रात है जिहड़ी ओह, फिर ओह काइनोर तो तीसरे दूसरे दिन घरे अर्थ ने नेरे कहिंदे गंगू लैके गया, मतलब नौ पोह दी रात है जिहड़ी जिहड़ी हुण लंघ गई। उत्थे ओह गंगू दे सहेड़ी दे घर सवेर होई फस ओही धन वाली जिहड़ी खुरजी रात नूं उहने चक्की ते ਉਹਦੀ ਗੱਲ ਪੁੱਛੀ ਤਾਂ ਫਿਰ ਗੰਗੂ ਕਹਿ ਰਿਹਾ, ਕਹਿੰਦਾ ਮੈਂ ਪਹਿਲਾਂ ਕਿਹਾ ਸੀ ਚੋਰ ਚੱਕੇ ਬਹੁਤ ਨੇ ਮਾਤਾ ਜੀ, ਮੈਨੂੰ ਕੀ ਪਤਾ। ਭਾਈ ਦੁੱਨਾ ਸਿੰਘ ਹੰਡੂਰੀਆ ਜਿਹੜਾ ਉਸਨੇ ਇਹਦੇ ਚ ਲਿਖਿਆ ਕਿ ਇੱਥੇ ਖੁਰਜੀ ਹੈ ਨੀ ਮਾਤਾ ਜੀ, ਮੈਂ ਤੈਨੂੰ ਦੱਸੇ ਰਾਹ ਦੇ ਵਿੱਚ ਕਿਤੇ ਉਹਨੇ ਉਹੀ ਚੋਰੀ ਕਰਨ ਦੇ ਲਈ ਜਿਹੜੀ ਅਸਲ ਕਹਾਣੀ ਦਾ ਉੱਥੋਂ ਵਿਗੜ ਕੇ ਫਿਰ ਉਹ ਮੈਂ ਤੁਹਾਨੂੰ ਜਿਹੜੀ ਇੱਥੇ ਰੱਖਿਆ ਤੇ ਤੁਸੀਂ ਹੁਣ ਮੈਨੂੰ ਕਹਿ ਰਹੇ ਹੋ। ਪਰ ਫਿਰ ਉਹ ਉਹਨੇ ਪਿੰਡ ਦੇ ਚੌਧਰੀ ਨੂੰ ਦੱਸਿਆ, ਚੌਧਰੀ ਗੰਗੂ ਦੇ ਘਰ ਆਪਣੇ ਬੰਦਿਆਂ ਦੀ ਨਿਗਰਾਨੀ ਜਿਹੜੀ ਲਵਾ ਕੇ ਉਹ ਫਿਰ ਮਰਿੰਡੇ ਥਾਣੇ ਨੂੰ ਭੱਜੇ, ਜਾਨੀ ਖਾਂ ਤੇ ਮਾਨੀ ਖਾਂ ਦੋਨੇ ਹੀ, ਜਦ ਕਿਉਂਕਿ ਉਹਦੇ ਚ ਦੋਨੇ ਸੀ ਵੀ ਇੱਧਰ ਤਾਂ ਹੁਣ ਲੈ ਲਏ ਜਿਹੜਾ ਕੁਛ ਲੈਣਾ ਸੀ, ਹੁਣ ਅਗਲਿਆਂ ਤੋਂ ਲਈਏ। ਨੁੰਨਾ ਸਿੰਘ ਹੰਡੂਰੀਆ ਕਹਿੰਦੇ, ਤਵੇ ਦੁਸ਼ਟ ਮਨ ਐਸੇ ਆਈ, ਜਾਏ ਮਰਿੰਡੇ ਕਹਿਓ ਸੁਣਾਈ, ਦੋਏ ਪਠਾਨ ਚੜ ਆਏ ਤਵੀ, ਮਾਤਾ ਜੀ ਕੋ ਪੁੱਛੋ ਜਬੀ। ਇੱਥੋਂ ਆ ਕੇ ਨੌ ਦੀ ਉੱਥੇ ਰਾਤ, ਕੱਲ ਨੂੰ ਤਾਂ ਸੋਰੀ ਸ਼ੋ ਆਪਣਾ ਹੋਣਾ ਨੀ, ਲਾਈਵ ਔਨ ਲੋਕੇਸ਼ਨ ਆ, ਮੰਗਲਵਾਰ ਨੂੰ ਫਿਰ ਇਸ ਨੂੰ ਸੰਪੂਰਨ ਆਪਾਂ ਕਰਾਂਗੇ। ਹੁਣ ਇੱਥੋਂ ਆ ਕੇ ਜਾਨੀ ਖਾਂ ਤੇ ਮਾਨੀ ਖਾਂ ਦੋਨੇ ਆਉਂਦੇ ਨੇ ਤੇ ਇੱਥੋਂ ਜਿੱਥੋਂ ਬੈਲ ਗੱਡੀ ਇਕਬਲਦਾਂ ਨਾਲ ਚੱਲਣ ਵਾਲੀ ਨੂੰ ਉਹ ਚ ਬਿਠਾ ਕੇ ਤੇ ਸਖ਼ਤ ਨਿਗਰਾਨੀ ਹੇਠ ਉਹ ਮਰਿੰਡੇ ਨੂੰ ਲੈ ਗਿਆ। ਮਤਲਬ ਚੌਥੀ ਜਿਹੜੀ ਰਾਤ ਹੈ ਦਸ ਪੋਹ ਦੀ, ਕੱਲ ਦੀ ਰਾਤ ਹੈ, ਮਰਿੰਡੇ ਦੀ ਹਵਾਲਾਤ ਦੇ ਵਿੱਚ ਸਖ਼ਤ ਪਹਿਰੇ ਥੱਲੇ ਉਹਨਾਂ ਨੂੰ ਰੱਖਿਆ ਗਿਆ। 11 ਤੇ 12 ਨੇ ਦੋ ਰਾਤਾਂ ਤੇ 13 ਦੀ ਜਿਹੜੀ ਸ਼ਹੀਦੀ। ਅੱਛਾ, ਜਿਹੜਾ ਹੁਣ ਦੁੰਨਾ ਸਿੰਘ ਹੰਡੂਰੀਆ ਉਹ ਉਹਦੇ ਬਾਰੇ ਜਿਹੜੀ ਅਸਲ ਕਥਾ ਗੁਰੂ ਸੁਤਨ ਕੀ ਪਿਆਰਾ ਸਿੰਘ ਪਦਮੋਣਾ ਨੇ ਉਹਦੇ ਚ ਉਹ ਆਪ ਲਿਖਦੇ ਆ ਦੁੰਨਾ ਸਿੰਘ ਹੰਡੂਰੀਆ ਹੋਣੀ ਕਿ ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਨਾਲ ਸੀ, ਸ੍ਰੀ ਫਤਿਹ ਸਿੰਘ ਜ਼ੋਰਾਵਰ ਸਿੰਘ ਬਹੁਤਾ ਮਾਤਾ ਜੀ ਤਨ ਜਿਹੜੀ ਬਹੁਤਾ ਦਾ ਤਿੰਨ ਹੈ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਜਲ ਜੋਖ ਕੇ ਕੁਛ ਨਾ ਕੁਛ ਬਰਕਤ ਦੋਮੇ ਬਹੁਤੇ ਕਹਿੰਦੇ, ਚਾਰੇ ਪੰਜੇ ਬਹੁਤਾ, ਜਿਹੜਾ ਤੀਸਰਾ ਹੈ ਤਿੰਨ ਹੈ, ਸ੍ਰੀ ਫਤਿਹ ਸਿੰਘ ਜ਼ੋਰਾਵਰ ਸਿੰਘ ਬਹੁਤਾ ਮਾਤਾ ਜੀ ਤਨ, ਦੁੰਨਾ ਸਿੰਘ ਤਖਾਣ ਸਿੱਖ ਹੰਡੂਰ ਵਾਸੀ ਤਾਂ ਗੰਨ, ਸਭ ਇੱਕ ਦਾਸੀ ਪੰਜ ਥੇ, ਚਮਕੌਰ ਤੇ ਦਵੇ ਹਟੇ, ਦੁੰਨਾ ਸਿੰਘ ਜੋ ਇੱਕ ਦਾਸੀ ਤੀਜੀ ਭਾਜੜ ਮੈਂ ਸਕੇ। ਉਹਨੇ ਦੱਸਿਆ ਸ਼ਾਇਦ ਕਵੀ ਨੇ ਆਪਣੀ ਪਤਨੀ ਬੀਬੀ ਸਵੇਖੀ ਨੂੰ ਦਾਸੀ ਲਿਖਿਆ ਹੋਵੇ ਤੇ ਸਰਸਾ ਤੋਂ ਵਿਛੜ ਕੇ ਜਿੱਥੇ ਉਹ ਇਸਦੇ ਦੁੰਨਾ ਸਿੰਘ ਤੇ ਕਰੀਮ ਬਖਸ਼ ਕੁੰਮੇ ਮਾਸਕੀ ਦੇ ਘਰ ਉਹ ਰਹਿੰਦੇ ਨੇ, ਇੱਥੋਂ ਚੌਂਤੇ ਲਿਜਾ ਕੇ ਤੇ ਚੌਂਤੇ ਤੋਂ ਗੰਗੂ ਉਹਨਾਂ ਨੂੰ ਜਿਹੜਾ ਉਹ ਆਪਣੇ ਪਿੰਡ ਸਹੇੜੀ ਲਿਜਾਂਦਾ। ਇਹ ਇਤਿਹਾਸ ਜਿਹੜਾ ਆਪਣੇ ਕਥਾ ਗੁਰੂ ਸਤਨ ਕੀ ਉਹਦੇ ਵਿੱਚ ਬਹੁਤ ਜਿਹੜਾ ਉਹਨੇ ਬਹੁਤ ਕੱਲੀ ਕੱਲੀ ਚੀਜ਼ ਦੱਸੀ ਤੇ ਕੀ ਹੱਥਾਂ ਤੇ ਕੋਮਲ ਹੱਥ ਜਿਹੜੇ ਹੱਥਕੜੀਆਂ ਚ ਕਿਵੇਂ ਜਕੜੇ ਤੇ ਹੁਣ ਫਿਰ ਉਹ ਇਸ ਤੇ ਗੰਗੂ ਦੇ ਬਾਰੇ ਦੱਸਦਾ ਵੀ ਗੰਗੂ ਕੌਣ ਸੀ। ਇਹ ਇੱਕ ਬਹੁਤ ਵਧੀਆ ਲੇਖ ਹੈ ਜਿਹੜਾ ਡਾਕਟਰ ਉਦੋਂਕੇ ਨੇ ਛਾਪਿਆ, ਜਿਹਦੇ ਵਿੱਚ ਨਹਿਰੂ ਦੀ ਜਿਹੜੀ ਜਵਾਹਰ ਲਾਲ ਨਹਿਰੂ ਦੀ ਆਟੋਬਾਇਓਗ੍ਰਾਫੀ ਆ ਉਹਦੇ ਵਿੱਚ ਵੀ
ਉਹ ਦੱਸਦਾ ਕਿ ਅਸੀਂ ਕਸ਼ਮੀਰੀ ਆ 200 ਸਾਲ ਪਹਿਲਾਂ ਅਰਲੀ ਇਨ 18th ਸੈਂਚਰੀ 1700 ਦੇ ਪਹਿਲੇ ਸਾਲਾਂ ਚ ਸਾਡਾ ਐਨਸੈਸਟਰ ਜਿਹੜਾ ਉਹ ਉੱਥੋਂ ਵਾਪਸ ਆਇਆ ਤੇ ਨਹਿਰ ਦੇ ਕੰਢੇ ਅਸੀਂ ਗਏ ਕੌਲ ਸਾਡਾ ਗੋਤ ਹੈ ਇਹਦੇ ਵਿੱਚ ਹੁਣ ਜਿਹੜੀ ਸਾਰਾ ਜਿਹੜੇ ਹਵਾਲੇ ਨੇ ਸ੍ਰੀ ਗੁਰੂ ਸੋਭਾ ਪੰਥ ਪ੍ਰਕਾਸ਼ ਮਹਿਮਾ ਪ੍ਰਕਾਸ਼ ਕਥਾ ਗੁਰੂ ਸੁਪਨਕੀ ਸ੍ਰੀ ਗੁਰੂ ਸੂਰਜ ਜਿਹੜਾ ਪ੍ਰਤਾਪ ਗ੍ਰੰਥ ਆ ਗੁਰਪਲਾਸ ਪਾਸ਼ੇ ਦਸਵੀਂ ਆ ਮਨਸਾਵਲੀ ਨਾਮੇ ਨੇ ਤੇ ਉਹਦੇ ਵਿੱਚ ਜਿਹੜਾ ਇਸ ਸਰਹੰਦ ਦਾ ਸਾਰਾ ਕੁਛ ਲਿਖਿਆ ਪਰ ਗੰਗੂ ਬਾਰੇ ਜਦ ਇਹ ਗੱਲ ਦੱਸਦੇ ਨੇ ਵੀ ਗੰਗੂ ਦਾ ਜਿਹੜਾ ਅਗਲਾ ਉਹਦਾ ਜਿਹੜਾ ਪੁੱਤ ਸੀ ਉਹ ਰਾਜ ਕੌਲ ਸੀ ਉਹਦਾ ਜਿਸ ਦੇ ਬਾਰੇ ਇਹ ਦੱਸਦੇ ਵੀ ਰਾਜ ਕੌਲ ਨੂੰ ਕਿਉਂਕਿ ਗੰਗੂ ਨੂੰ ਪਤਾ ਸੀ ਮੈਂ ਕੀ ਕੀਤਾ ਤੇ ਇੱਥੋਂ ਕਹਿੰਦੇ ਉਹ ਸਾਰਾ ਪਰਿਵਾਰ ਜੰਮੂ ਕਸ਼ਮੀਰ ਭੇਜਦਾ ਉਸ ਜਗ੍ਹਾ ਤੇ ਉਹਦਾ ਇਕਲੌਤਾ ਲੜਕਾ ਜਿਹਦਾ ਨਾਂ ਰਾਜ ਕੌਲ ਸੀ ਤੇ ਵਜ਼ੀਰ ਖਾਨ ਨੂੰ ਜਦ ਪਤਾ ਲੱਗਦਾ ਵੀ ਗੰਗੂ ਨੇ ਇਹ ਜਿਹੜਾ ਘਰ ਕਿੱਥੇ ਰਹੇ ਗੰਗੂ ਨੇ ਜਾਂ ਫੜਾਏ ਵੀ ਮਾਲ ਸਵਾਬ ਜਿਹੜਾ ਉਹਦੇ ਕੋਲ ਵਜ਼ੀਰ ਖਾਨ ਨੇ ਵੀ ਸਖਤੀ ਕੀਤੀ ਵੀ ਇਹਦੇ ਕੋਲ ਖਜ਼ਾਨਾ ਤੇ ਇਹਦੇ ਕੋਲੋਂ ਗੰਗੂ ਕੋਲੋਂ ਲੱਭਿਆ ਜਾਵੇ ਫਰਕਸ਼ੀਅਰ ਮੁਗਲ ਸ਼ਾਸਕ ਜਦ ਬਣਿਆ ਤੇ ਉਸਨੇ ਬ੍ਰਾਹਮਣਾਂ ਨੂੰ ਜਿਹੜੀ ਉੱਚੀ ਆਪਣੇ ਰਾਜ ਦੇ ਵਿੱਚ ਬੜਾ ਸਤਿਕਾਰ ਦਿੱਤਾ ਉਹਨੂੰ ਗੰਗੂ ਬ੍ਰਾਹਮਣ ਨਾਲ ਵਧੀਕੀ ਦਾ ਜਦ ਪਤਾ ਲੱਗਿਆ ਤਾਂ ਉਸਨੇ ਉਸ ਸਮੇਂ ਦੇ ਕਸ਼ਮੀਰ ਦੇ ਗਵਰਨਰ ਅਬਦੁਲ ਸਮੰਦ ਖਾਨ ਦੇ ਰਾਹੀਂ ਗੰਗੂ ਦੇ ਲੜਕੇ ਨੂੰ ਬਚਾਇਆ ਜਿਹੜਾ ਰਾਜ ਕੌਲ ਨੂੰ ਵਾਪਸ ਤੇ ਪੰਡਿਤ ਲਾਲ ਜਵਾਹਰ ਲਾਲ ਨਹਿਰੂ ਵੀ ਆਪਣੀ ਸਵੈ ਜੀਵਨੀ ਦੇ ਪੰਨੇ 2 ਤੇ ਦੱਸਦਾ ਕਿ ਸਾਡੇ ਪੂਰਵਜ ਕਸ਼ਮੀਰੀ ਜਿਹੜਾ ਮੈਂ ਦੱਸਦਾ ਸਾਡਾ ਵਡੇਰਾ ਰਾਜ ਕੌਲ ਸੰਸਕ੍ਰਿਤ ਤੇ ਫਾਰਸੀ ਦਾ ਵਿਦਵਾਨ ਸੀ ਇੱਕ ਵਾਰ ਫਰਕਸ਼ੀਅਰ ਕਸ਼ਮੀਰ ਆਇਆ ਤਾਂ ਸਾਡੇ ਰਾਜ ਕੌਲ ਬਜ਼ੁਰਗ ਨੇ ਉਹਦੀ ਵਿਦਵਤਾ ਤੋਂ ਪ੍ਰਭਾਵਿਤ ਹੋ ਕੇ ਸਣੇ ਪਰਿਵਾਰ ਸਮੇਤ ਉਹਨੂੰ ਦਿੱਲੀ ਲੈ ਗਏ ਨਹਿਰ ਦੇ ਕੰਢੇ ਜਗੀਰ ਦਿੱਤੀ ਉਸ ਤੋਂ ਬਾਅਦ ਨਹਿਰੂ ਸ਼ਬਦ ਸਾਡੇ ਨਾਂ ਨਾਲ ਜੁੜ ਗਿਆ ਤੇ ਇਹ ਜਵਾਹਰ ਲਾਲ ਨਹਿਰੂ ਦੀ ਆਪਣੀ ਜਿਹੜੀ ਆਟੋਬਾਇਓਗ੍ਰਾਫੀ ਹੈ ਉਹਦੇ ਚੋਂ ਅੰਗਰੇਜ਼ੀ ਦੇ ਵਿੱਚ ਉਹ ਲਿਖਦਾ ਕਿ ਮੁਗਲ ਐਮਪਾਇਰ ਜਦ ਔਰੰਗਜ਼ੇਬ ਤੋਂ ਬਾਅਦ ਫਰਕਸ਼ੀਅਰ ਜਿਹੜਾ ਐਮਪਰਰ ਬਣਿਆ ਤੇ ਉਸ ਤੋਂ ਬਾਅਦ ਉਹ ਪੜ੍ਹਿਆ ਲਿਖਿਆ ਸੀ ਤੇ ਉਹਨੂੰ ਉਹ ਕਸ਼ਮੀਰ ਤੋਂ ਨਾਲ ਲਿਆਇਆ ਉਸ ਤੋਂ 1716 ਦੀ ਗੱਲ ਦੱਸਦਾ ਅੱਛਾ ਜਿਹੜਾ ਅੱਗੇ ਵੀ ਉਹ ਲਿਖਦਾ ਹੈ ਕਿ ਜਿਹੜਾ 1857 ਦਾ ਗਜ਼ਰ ਹੋਇਆ ਉਹਦੀ ਸਫਲਤਾ ਤੋਂ ਬਾਅਦ ਸਾਡਾ ਪਰਿਵਾਰ ਦਿੱਲੀ ਨੂੰ ਛੱਡ ਕੇ ਆਗਰੇ ਆ ਗਿਆ ਤੇ ਉਹਦਾ ਕਾਰਨ ਇਹ ਸੀ ਕਿ ਅੰਗਰੇਜ਼ਾਂ ਨੂੰ ਜੇ ਪਤਾ ਲੱਗ ਜਾਂਦਾ ਕਿ ਅਸੀਂ ਵੀ ਇਨਵੋਲਵ ਹਾਂ ਜਾਂ ਸਾਡੇ ਪੂਰਵਜਾਂ ਦਾ ਮੁਗਲਾਂ ਨਾਲ ਸੰਬੰਧਿਤ ਰਿਹਾ ਤੇ ਸਾਨੂੰ ਇਹ ਸੀ ਵੀ ਸਾਨੂੰ ਇਹੀ ਬਘੇਲ ਸਿੰਘ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਜਦ ਉਹ ਦਿੱਲੀ ਦੇ ਵਿੱਚ ਕਾਬਜ ਹੋਏ 1780 ਦੇ ਵਿੱਚ ਤਾਂ ਉਸ ਸਮੇਂ ਦੇ ਹਾਕਮ ਸ਼ਾਹ ਆਲਮ ਨੇ ਦੇ ਜਦ ਅਧਿਕਾਰ ਜਿਹੜੀ ਅਧੀਨਤਾ ਸਵੀਕਾਰ ਕੀਤੀ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਕੀਤੀ ਪਰ ਉਸ ਸਮੇਂ ਨਹਿਰੂ ਦੇ ਨਾਮ ਨਾਲ ਇਹ ਪਰਿਵਾਰ ਰਹਿ ਰਿਹਾ ਸੀ ਪੂਰਾ ਜੇ ਉਹਨਾਂ ਨੂੰ ਘੋਖਦੇ ਹੋ ਤਾਂ ਗੰਗੂ ਤੋਂ ਰਾਜ ਕੌਲ ਜਿਹਨੇ ਨਹਿਰੂ ਨਾਲ ਲਾਇਆ ਉਦੋਂ ਅੱਗੇ ਲਕਸ਼ਮੀ ਨਾਰਾਇਣ ਨਹਿਰੂ ਹੈ ਗੰਗਾਧਰ ਨਹਿਰੂ ਹੈ ਉਦੋਂ ਅੱਗੇ ਉਸ ਤੋਂ ਬਾਅਦ ਮੋਤੀ ਲਾਲ ਨਹਿਰੂ ਹੈ ਜਵਾਹਰ ਲਾਲ ਨਹਿਰੂ ਹੈ ਇੰਦਰਾ ਗਾਂਧੀ ਹੈ ਰਾਜੀਵ ਗਾਂਧੀ ਅਤੇ ਰਾਹੁਲ ਗਾਂਧੀ ਸੋ ਇਸ ਤੁਸੀਂ ਇਹਨੂੰ ਸਮਝਿਓ ਵੀ ਕਿਵੇਂ ਜਿਹੜੀਆਂ ਇਹ ਕੜੀ ਕਿਵੇਂ ਮਿਲਦੀ ਹੈ ਇਹਦੇ ਤੇ ਫਿਰ ਜਦ ਜਿਹੜਾ ਦੁਨਾ ਸਿੰਘ ਹੰਡੂਰੀਏ ਨੇ ਇਹਦੇ ਤੇ ਜਿਵੇਂ ਉਹਨਾਂ ਨੇ ਦੱਸਿਆ ਕਿ ਕਿੱਥੇ ਕਿੱਥੇ ਇਹ ਜਿਵੇਂ ਜਿਵੇਂ ਉਹ ਰਹੇ ਨੇ ਕਿਵੇਂ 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 ਉਹਨਾਂ ਨੂੰ ਲੈ ਕੇ ਗਏ ਨੇ ਇਸ ਤਰ੍ਹਾਂ ਜਾ ਕੇ ਫਿਰ ਜਦ ਮਰਿੰਡੇ ਗਏ ਮਰਿੰਡੇ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਨ ਕੇ ਘੋੜੇ ਤੇ ਜਦ ਲੱਦਿਆ ਗਿਆ ਮਾਤਾ ਜੀ ਨੂੰ ਵੀ ਘੋੜੇ ਪਰ ਬੰਨਿਆ ਗਿਆ
फतेह सिंह जोरावर तह पाए बोरी में लिए ऊपर सो घोड़े लद के बहर आगे कर ले। कथा गुरु सुतन की है। जब उन्होंने लेके गए ने फिर ए कथा गुरु सुतन दे जिहड़ी शहीदी की गल आप मंगलवार को दसूंगा मैं बई उहदे विच किस तरह वह कहिंदे ने कि गलेले किवें मारे पिप्पल नाल बन्न के उन्होंने ये जी वीर दविंदर सिंह उन्होंने भी एक अपनी यूट्यूब की वीडियो के उन्होंने दसिया। तो जेड़ा एक चीज का फर्क बहुत पिया कि जब ठीक है कि सानू इस बड़ा अलग किस्म का जेड़ा इस सोशल मीडिया तो आप होर भी उपद्र करते हैं पर गुरु के इतिहास का सानू बहुत पता लग्या उहदे ते बहुत कुछ सांझा हो रहा है। जिहड़ा कुछ असी सांभना है वह असी सांभदे जिहड़ा नहीं सांभना तो चौथी रात है जिहड़ी वह सहेड़ी तो पहली रात तुम्मे माशकी दे दूजी रात कायनौर तीजी रात कायनौर तीजी रात सहेड़ी चौथी रात है जिहड़ी वह मरिंडे दे विच है जां उहनूं फड़ के लै गए। इहदे विच जानी खां ते मानी खां को इनाम लैण लई जिहड़ी कोतवाली उहने पिंड चौधरी नूं दस्सिया उत्थे आया हां उस ते बाद ज्ञानी ठाकुर सिंह दी लिखत है जिहड़ी शहीद बिलास ते उहदे विच ते श्री गुरुद्वारे दर्शन दे विच गंगू दा इनाम लैण दा वी जिक्र आउंदा। दादी मां ते निक्कियां जिंदां नूं रथ दे विच कहिंदे आ बैल गड्डी च बिठा के गुरुद्वारा साहब उत्थे रथ साहब बनाया होया ते पर किते किते इह वी लगदा है बई रथ दे विच बिठा के की पॉसीबल है बई उहनां नूं बहुत सत्कार माण दे नाल ऐ लै के गए होंगे इहदे ते वी। पर चौथी रात है जिहड़ी उत्थों पंजवीं रात है जिहड़ी उह मरिंडे दे चौथी रात सीधी उन्होंने लैके आउंदे ने जानी खां ते मानी खां दी कोतवाली दे विच उत्थे आके जेल दे विच एदो अगे बस फिर सरहंद दा सफर शुरू हुंदा जिवें उधर परले बन्ने पहला सफर आनंदपुर साहब तो चमकौर अपने परिवार विछोड़े का परिवार विछोड़े तो वड्डे साहिबजादे ते साहिब आलम का दूसरा सफर चमकौर साहब का चमकौर साहब तो रुखसत होके खाली होके तीन प्यारे ने जिहड़े नाल तीन शहीद हो गए दो प्यारे नाल उन्हां नूं किहड़ा कोई पक्का कहा तारियां दी सेध दे के कहा वी तुसीं इक बन्ने मैं इक बन्ने कल्ले आए ने मछवाड़े मछवाड़े आके ते दो प्यारे आके मिल दे नाल। तो इह जिहड़ी इहो जिहा जिहड़ा उह सफर होउ ਜਿਵੇਂ ਜ਼ਿਆਦਾ ਜਿਹੜੀ ਸਰਦਾਰ ਸੁਰਿੰਦਰ ਸਿੰਘ ਦੀ ਕਿਤਾਬ ਆ ਜਿਹੜੀ ਪੋਹ ਦੀਆਂ ਰਾਤਾਂ ਉਹ ਚ ਜ਼ਿਆਦਾ ਜਿਹੜਾ ਸਰਦਾਰ ਦੁੰਨਾ ਸਿੰਘ ਹੰਡੂਰੀਏ ਦੀ ਜਿਹੜੀ ਹੈ ਉਹਨਾਂ ਨੇ ਉਹਨਾਂ ਨੂੰ ਕੋਟ ਕੀਤਾ 1844-247-1550-1844-247-1550। ਤੁਹਾਡੇ ਲਈ ਸਮਾਂ ਜੀ ਤੁਸੀਂ ਬਹੁਤ ਸਿਆਣੇ ਹੋ ਬਹੁਤ ਪੜ੍ਹੇ ਹੋਏ ਹੋ ਇਹਦੇ ਵਿੱਚ ਕੁਛ ਤੁਸੀਂ ਹੋਰ ਐਡ ਕਰਨਾ ਹੋਵੇ ਤਾਂ ਪਲੀਜ਼ 1-844-247-1550 ਇਸ ਤੇ ਤੁਸੀਂ ਗੱਲਬਾਤ ਹੁਣ ਕਰਨੀ ਹੈ 1844-247-1550। ਸੋ ਇਹ ਹੈ ਜੀ ਮੈਂ ਸ਼ਹੀਦਾਨ ਵਫਾ ਜਿਹੜੀ ਉਹ ਵੀ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਦਿਖੀ ਹੈ ਬਨਲਾ ਯਾਰ ਖਾਂ ਯੋਗੀ ਨੇ ਉਹ ਵੀ ਸੁਣਾਵਾਂਗਾ ਤੇ ਬਹੁਤ ਵੱਡੇ ਸਾਕੇ ਨੇ ਦੋਨੇ ਹੀ ਸਭ ਤੋਂ ਵਧੀਆ ਗੱਲ ਇੱਕੋ ਹੀ ਹੈ ਯਾਦ ਕਰਨ ਦੀ ਉਹਨਾਂ ਨੂੰ ਕਿ ਸਾਨੂੰ ਇਤਿਹਾਸ ਦਾ ਪਤਾ ਹੋਵੇ ਕਿਤੇ ਬੈਠ ਕੇ ਤੁਸੀਂ ਦੱਸਣਾ ਚਾਹੋ ਤਾਂ ਤੁਹਾਨੂੰ ਪਤਾ ਹੋਵੇ ਕਿਸੇ ਹੋਰ ਦੋਸਤ ਮਿੱਤਰ ਨੂੰ ਕਿਸੇ ਸਹਿਕਰਮੀ ਨੂੰ ਕੋਈ ਦੱਸੋ ਕਿ ਆਹ ਦਿਨ ਸਾਡੇ ਤੇ ਕੀ ਨੇ ਤੇ ਸਮਝਾ ਦਿਓ ਉਹ ਵੀ ਸਤਿਕਾਰ ਕਰਨਾ ਸ਼ੁਰੂ ਕਰੂਗਾ ਦਸੰਬਰ ਦੇ ਇਹਨਾਂ ਦਿਨਾਂ ਦੇ ਵਿੱਚ ਆਖਰੀ ਦਸਾਂ ਦਿਨਾਂ ਚ
ਪਹਿਲਾਂ ਤਾਂ ਆਪ ਨੂੰ ਪਤਾ ਹੋਵੇ, ਆਪ ਮਹਿਸੂਸ ਕਰੀਏ ਤੇ ਫਿਰ ਸਾਨੂੰ ਪਤਾ ਹੋਵੇ ਕਿ ਹੋਇਆ ਕੀ ਹੈ, ਐਗਜੈਕਟਲੀ ਕਾਰਨ ਕੀ ਸੀ, ਅਨੰਦਪੁਰ ਸਾਹਿਬ ਛੱਡਣਾ ਕਿਉਂ ਪਿਆ। ਜਦ ਕੀੜਿਆਂ ਮਕੌੜਿਆਂ ਵਾਂਗੂ ਲੋਕ ਧਰਤੀ ਤੇ ਰੀਂਗਦੇ, ਧਰਤੀ ਤੇ ਤੁਰੇ ਫਿਰਦੇ, ਰੀਂਗਣ ਵਾਲੇ ਜਾਨਵਰਾਂ ਵਾਂਗੂ ਤੁਰੇ ਫਿਰਦੇ, ਉਸ ਸਮੇਂ ਮੋਢਿਆਂ ਤੇ ਕਮਾਨਾਂ ਕਸਕੇ, ਧੱਥਿਆਂ ਚ ਤੀਰ ਪਾ ਕੇ, ਦਮਾਲੇ ਸਜਾ ਕੇ, ਸਾਹਿਬ ਨੀਲੇ ਦੇ ਦੀ ਸਵਾਰੀ ਕਰਦੇ, ਸੁਲਤਾਨ ਕੱਦ ਦੇ ਵੱਡੇ ਘੋੜਿਆਂ ਦੇ ਕੋਲ ਦੀ, ਜਦ ਲੰਘਦੇ ਘੋੜੇ ਹਿਣਕਦੇ, ਹਰਮਨਜੀਤ ਨੇ ਗੋਬਿੰਦ ਕੀਆ ਭਲਾ ਕੀਆ ਬਹੁਤ ਵਧੀਆ ਉਸਦੀ ਕਿਰਤ ਹੈ, ਉਹ ਵੀ ਮੈਂ ਸੁਣਾਊਂਗਾ ਦੂਸਰੇ ਸ਼ੋਅ ਦੇ ਵਿੱਚ। ਪਰ ਹੁਣ ਕੱਲ ਨੂੰ ਲਾਈਵ ਔਨ ਲੋਕੇਸ਼ਨ ਆ ਜੀ, ਸੋਮਵਾਰ ਦੀ ਛੁੱਟੀ ਆ, ਮੰਗਲਵਾਰ ਤੁਹਾਡੀ ਸੇਵਾ ਦੇ ਵਿੱਚ ਮੈਂ ਆਵਾਂਗਾ 1550 ਤੇ, ਮੰਗਲਵਾਰ ਉਧਰ ਦੂਸਰੇ ਬੰਨੇ ਸ਼ੋਅ ਹੋਏਗਾ, ਕੱਲ ਨੂੰ ਉੱਥੇ ਇੱਕ ਸ਼ੋਅ ਹੈਗਾ। ਤੇ ਆਮ ਛੁੱਟੀਆਂ ਨੇ ਸਾਰੇ, ਪਰ ਮੈਨੂੰ ਨਿੱਜੀ ਤੌਰ ਤੇ ਇਹ ਹੁੰਦਾ ਵੀ ਇਹ ਵੱਡੇ ਦਿਨ ਨੇ ਸਾਡੇ, ਆਪਾਂ ਰਲ ਮਿਲ ਕੇ ਸਾਂਝ ਪਾਈਏ ਤੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਗੁਰੂ ਘਰ ਇਹਨਾਂ ਦਿਨਾਂ ਚ ਜਾਇਆ ਜਾਵੇ, ਮਹਿਸੂਸ ਕਰੋ। ਪ੍ਰਚਾਰਕ ਨੇ ਜਿਹੜੇ ਉਹ ਸੁਣਾਉਂਦੇ ਨੇ, ਕੀਰਤਨੀਏ ਰਾਗੀ ਸਿੰਘ ਢਾਡੀ ਸਿੰਘ ਕਵੀਸ਼ਰੀਏ, ਮਹਿਸੂਸ ਕਰਨ ਦੀ ਉਹ ਗੱਲ ਆ। ਹੁਣ ਹੋਰ ਤਾਂ ਅਸੀਂ ਕੱਖ ਨੀ ਕਰ ਸਕਦੇ, ਨਾ ਸਾਡੇ ਸ਼ਬਦਾਂ ਦੀ ਲੋੜ ਆ ਸਾਹਿਬ ਨੂੰ, ਕਿਉਂਕਿ ਜਿਹੜੇ ਆਪ ਇਸ ਹਲਤ ਪਲਤ ਦੇ ਮਾਲਕ ਨੇ, ਉਹਨਾਂ ਨੂੰ ਅਸੀਂ ਕੋਈ ਸ਼ਬਦ ਤਾਂ ਕਹਿ ਨੀ ਸਕਦੇ, ਅਸੀਂ ਤਾਂ ਮਹਿਸੂਸ ਕਰਦੇ ਹਾਂ ਵੀ ਸਾਡੇ ਤੇ ਇਹ ਗਰੀਬ ਸਿੱਖਾਂ ਨੂੰ, ਜਿਹਨਾਂ ਨੂੰ ਪਾਤਸ਼ਾਹੀ ਦਿੱਤੀ, ਇਹਨਾਂ ਨੇ ਗੁਰਿਆਈ ਯਾਦ ਕਿਵੇਂ ਕਰਨੀ। ਇੰਨਾ ਕੁਝ ਵਾਰਨ ਵਾਲਾ ਉਹ ਸਰਵ ਸ਼ਕਤੀਮਾਨ ਸਾਹਿਬ ਆਲਮ ਫਿਰ ਵੀ ਸਾਡੇ ਤੇ ਹੱਥ ਕਰਕੇ ਇਹ ਕਹਿੰਦਾ ਵੀ ਇਹਨਾਂ ਦੀ ਕਿਰਪਾ ਦੇ ਨਾਲ ਹੀ ਸਜਿਆ ਹੋਇਆ ਹੁੰਦਾ। ਤੁਸੀਂ ਦੇਖ ਸਕਦੇ ਮੁਰਸ਼ਦ ਜਿਹੜਾ, ਕਿਹੜਾ ਮੁਰਸ਼ਦ ਹੋਊਗਾ, ਰਤਨ ਸਿੰਘ ਹਕੀਮ ਅੱਲਾ ਯਾਰ ਖਾਂ ਯੋਗੀ ਕਹਿੰਦਾ ਕਿ ਜਿਹੜਾ ਆਪਣੇ ਸਿੱਖਾਂ ਦੇ, ਆਪਣੇ ਚੇਲਿਆਂ ਦੇ ਰਾਤਾਂ ਨੂੰ ਦਸਤਾਰੇ ਸਹੀ ਕਰ ਰਿਹਾ, ਸਿਰ ਸਿੱਧੇ ਕਰ ਕਰਕੇ, ਘੋੜਿਆਂ ਦੀਆਂ ਕਾਠੀਆਂ ਦੇ ਸਰਾਣੇ ਜਿਹੜੇ ਬਣਾਏ ਨੇ ਚਮਕੌਰ ਦੀ ਗੜੀ ਚ, ਉਹਨਾਂ ਨੂੰ ਸਿੱਧੇ ਕਰ ਰਹੇ, ਖੜ ਖੜ ਕੇ ਵੇਖ ਰਿਹਾ, ਮੱਥੇ ਚੁੰਮ ਰਿਹਾ। ਤੇ ਜਦ ਸ਼ੇਰ ਅੰਦਰੋਂ ਨਿਕਲੇ ਗੜੀ ਚੋਂ ਪੰਜ ਪੰਜ, ਤੁਸੀਂ ਇਹ ਦੇਖੋ ਕਿ 10 ਲੱਖ ਫੌਜ ਦੀ ਗੱਲ ਜ਼ਫਰਨਾਮੇ ਚ ਗੁਰੂ ਨੇ ਕਹੀ ਹੈ, ਤੇ ਪੰਜ ਬੰਦੇ ਜਦ ਵਰਦੇ ਹੋਣਗੇ ਤੇ ਪੰਜ ਬੰਦੇ ਦੇ ਦੂਜੇ ਬੰਨੇ ਲੱਖਾਂ ਹੀ ਫੌਜ ਬਣਦਾ ਕੀ ਹੋ। ਤੇ ਆਪ ਉੱਪਰ ਖੜ ਕੇ ਤੀਰ ਚਲਾਉਂਦੇ ਆ, ਖਵਾਜੇ ਮਰਦੂਦ ਅਰਗੇ ਜਾਂ ਚੜ੍ਹਦੇ ਆ, ਗਰਦਨਾ ਸੱਲ ਦਿੰਦੇ ਆ, ਗਰਦਨਾ ਨਾਰ ਖਾਨ ਚੜ੍ਹਦਾ, ਕਦੇ ਪੌੜੀ ਲਾਉਂਦੇ ਨੇ ਵੀ ਗਏ ਤੇ ਆਏ। ਚਮਕੌਰ ਸਾਹਿਬ ਕੌਮ ਮੁੜ ਮੁੜ ਕੇ ਦੁਹਰਾਉਂਦੀ ਹੈ, ਪਤਾ ਹੋਵੇ ਜਦ ਵੀ ਕੱਲ ਨੂੰ ਮੌਤ ਹੈ, ਉਹਦੇ ਬਾਅਦ ਵੀ ਜਿਹੜਾ ਕਿਲੇ ਨਾ ਛੱਡਣੇ, ਇਹ ਬਹੁਤ ਵੱਡੀਆਂ ਗੱਲਾਂ ਨੇ। ਚਮਕੌਰ ਨੂੰ ਦੁਬਾਰਾ ਜੂਨ 84 ਦੇ ਵਿੱਚ ਇੱਕ ਵਾਰ ਯੋਧਿਆਂ ਨੇ ਫਿਰ ਦੱਸ ਦਿੱਤਾ ਕਿ ਚਮਕੌਰ ਕੀ ਸੀ, ਕਿਹੜੀ ਫੌਜ ਆ, ਕਿਹੜਾ ਅੰਗ ਹੈ, ਕਿਹੜੀ ਜਿਹੜੀ ਹੈ ਉਹ ਪਟਰਾਣੀ ਨੇ ਕੀ ਨਹੀਂ ਕੀਤਾ ਉੱਥੇ। ਇੱਧਰ ਗੰਗੂ ਲਿਜਾ ਕੇ ਸਾਹਿਬਜ਼ਾਦਿਆਂ ਨੂੰ ਮੋਹਾਲੀ ਮਰਿੰਡੇ ਦਿੰਦਾ, ਉੱਧਰ ਗੰਗੂ ਦੀ ਪੀੜ੍ਹੀ ਦੇ ਵਿੱਚੋਂ ਉਹਦੀ ਧੀ ਆ ਜਿਹੜੀ ਉਹ ਫੌਜਾਂ ਚੜ੍ਹਦੀ ਹੈ, ਉਦੋਂ ਅੱਗੇ ਜਿਹੜਾ ਬੰਦਿਆਂ ਦੇ ਵਿੱਚੋਂ 84 ਨਵੰਬਰ ਕਰਦਾ, ਇਤਿਹਾਸ ਮੁੜ ਕੇ ਆਉਂਦਾ, ਇਤਿਹਾਸ ਨੂੰ ਸਾਂਭਣ ਦੀ ਲੋੜ ਹੈ। ਅਖੀਰ ਚ ਤੁਹਾਨੂੰ ਬੀਬੀ ਅਮਨਦੀਪ ਕੌਰ ਖਾਲਸਾ ਨਕੋਦਰ ਵਾਲਿਆਂ ਦਾ ਇਹ ਢਾਡੀ ਜਥਾ, ਉਸਦੀ ਇੱਕ ਵਾਨਗੀ ਸੁਣਾਉਂਦਾ। ਰੱਬ ਰੱਖ।